एक मिनट मैं पास में जाना सी बीरे पास में जाना सी दो मिनट वास्ते पुलते रोक लेंगे मच्छियों आटा भी पाना एक मिनट च आ गया एवें स्कूटर चक लिया अज गड्डी लिया वधिया सी की ना अपना भाई चलो कोई नहीं मैं पटवारी जसपाल सिंह Myself जसपाल सिंह कानूगो चिट्ठी आई है जसपाल सत श्री अकाल अंकल जी सत श्री अकाल बेटा जसपाल पुत तेरी चिट्ठी आई है ले साइन कर दे इत्थे हाँ जी आ कादी चिट्ठी है जसपाल तेरा पुत कानू को लग गया अम्मी मैं सदके आता बड़ी खुशी दी गल है ओ शाबाश है मुंडिया शाबाश ओ जिंदा रह पुत्रा आता तू कमाल ही करती बेबे तेरा पोता कानू को लग गया कानू को अच्छा जिंदा रह पुत कदे रब पटवारी भी लाऊगा ओ बीजी कानू को दा ओदा पटवारी तो उच्चा होंदा अच्छा हां कानू को दा ओदा पटवारी ते भी उच्चा होंदा आहो बेबे पांच पटवारी थल्ले हुंदे ने कान गोदे पांच आज शाबाश मुंडिया आज सरदारी काम करती आ तो रब ने साडी सुन ली जा निम्मी अंदर गुड़ लेके आ जी हुणे लेके आई अपन भी जी लड्डू लुड्डू बनवाइए सारे भाईचारे च बंडने हैं थल्ले भाईचारे च पूरे पिंड च वंडांगे भैन जी नी तू पिंड च बंड ली वीरे अपनी पहली तनखा ना मेरे हाथ ते धर दी मैं जुतियां परांदे सारे पटियाला खरीदना ओ मैं कानू को बनया मुख्यमंत्री नी मुंह मीठा कर जिंदा रह पुत बारह हजार तनखाह है महीने की होर रब आप थले उतर के आ जाए मेरी एक गल पल्ले बन ला जसपाल घर दे तां कहिंदे ही हुंदे ने कि विआह करा ला कबीलदारियां च पै जा पर ना आपां दो चार साल हजे इह जे पंबल भूसे च पैणा ही नहीं गर्मियां दी छुट्टियां च कुल्लू मनाली सियालां च राजस्थान पक्का जाया करना आपां तेरे खर्चे ते शाबाश नहीं जसपाल ताई ससिकाल फड़ी रख मोटा तो नहीं लेंदा तेरा ससिकाल ताया जसपाल पुत की हाल है तेरा हां जी बढ़िया तुसी दसो जी नाले बधाइयां पुत तैनू वड्डा अफसर बन गया ना फिर कदों जान लगना ड्यूटी ते बस अगले हफ्ते तो ताई जी देख पुत ऊ तो मैं तेरी मम्मी नाल गल करन थोड़े घरे जाना ही सी पर तैनू रिश्ता मैं ही कराऊंगी ते कराऊंगी भी आपदे पेक्यां तो मेरे पेके ना बीही चो मेरी एक भतीजी लगती है बड़ी सोहनी सुनखी कुड़ी है उच्ची लम्मी परियां वर्गी जड़ी देखा भुख लैंदी है आ तो तू लख रुपए की गल करती ताई यही गल इन हूं तक मैं समझाई जाता सी कि ऊ भी कुदरत का सूल है भी गृहस्थी का हरेक बंदे नूं वसाउणी पैंदी आ हुण खंगूरे ना मार ये तो भाई छड़िया दे काम ने आपा कबीलदार बंदे आ बड़ा सियाणा मुंडा वे तो है केड़ा पिंड है तेरा मेरा चंबाली जी ले मेरे पेके तरखेड़ी है ले फिर तो तू घर दा जवाक निकले समझा इनू देख पुत सुख नाल सोहणियां सुनखियां ते पढ़ियां लिखियां कुड़ियां मुड़ मुड़ के नहीं मिलदियां यकीन रखी ले ताई तेरे ते यकीन आ यकीन आ हां जी हां जी बाकी जिवें थोनू दोवें सियाणियां नू ठीक लगदा जी पर ताई मैं तां ही कहंदा सी एक
एक बार मड़ी झाती मरा दी ले तो गल ही कोई नी पुत मैं कल ही ना पटियाले बाजार च बहाने ना बुला लू कुड़ी तू उ झाती मार ली जी जो मुंडे नू सगन पऊ मैं भंगड़ा सब तो पहला पाऊंगा लगता नहीं पैंदा भंगड़ा कि सगन तू चुप कर बे हैं चुप नहीं कर हुंदा इत्थे बे पुत आ तेरे ताए नू बड़ी भैड़ी बीमारी है खंघ ते छिक्का कट्ठियां छड़दियां इनू हां जी सख्त लोड़ा दवाई दी तां सनी जी साडे ना 1960 वेले दा साइकिल होना अच्छा चलदा तां नहीं है पर ओदा भी स्टैंड आ ਪੁੱਤਰ ਜਿਹੋ ਜੀ ਤੇਰੀ ਤਾਈ ਨੇ ਕੁੜੀ ਦੱਸੀ ਹੈ ਨਾ ਉਦੋਂ ਵੀ ਦੋ ਰੱਤੀਆਂ ਸੋਹਣੀ ਤੇ ਸਿਆਣੀ ਹੈ ਨਾਲੇ ਤੇਰੀ ਤਾਈ ਤੋਂ ਵਧੀਆ ਤਾਂ ਕੁੜੀ ਕੋਈ ਲੱਭ ਵੀ ਨਹੀਂ ਸਕਦਾ ਨਾ ਲੈ ਆ ਆ ਗਈ ਕੁੜੀ ਸਕੂਟਰੀ ਵਾਲੀ ਦੀਆਂ ਪਰੀਆਂ ਵਰਗੀ ਲੱਗਦੀ ਐ ਵੇਖੀ ਜੇ ਸੱਚ ਦੱਸਾਂ ਨਾ ਤੂੰ ਤਾਂ ਮੇਰਾ ਸਾਰਾ ਫਿਕਰ ਹੀ ਲਾਤਾ ਦੇਖੋ ਭੈਣ ਜੀ ਜੇ ਤੁਸੀਂ ਉੱਤਾ ਨਾ ਚੱਕਦੇ ਤਾਂ ਇਹਨੇ ਤਾਂ ਦੋ ਚਾਰ ਸਾਲ ਉਹੀ ਲਗਾ ਦੇਣੇ ਸੀ ਦੇਖ ਭਾਈ ਊਠ ਤਾਂ ਆਂਦੇ ਹੀ ਲੱਦੀ ਤੇ ਹੈ ਵੀਰੇ ਹੁਣ ਤਾਂ ਤੂੰ ਪਹਿਲੀਆਂ ਦੋ ਤਿੰਨ ਖਾਵਾ ਮੇਰੇ ਹੱਥ ਤੇ ਧਰਦੀ ਮੈਂ ਬਹੁਤ ਕੁਝ ਖਰੀਦਣਾ ਵਿਆਹ ਵਾਸਤੇ ਤੈਨੂੰ ਹੁਣੇ ਨਾ ਦੇਦਾ ਮੈਂ ਤਨਖਾਹ ਗੱਲਾਂ ਕਰਦੀ ਆ ਤਾਈ ਜੀ ਵੀਰਾ ਤਾਂ ਅੰਦਰ ਮੈਨੂੰ ਕਹਿੰਦਾ ਸੀ ਮੈਨੂੰ ਕੁੜੀ ਜਮਾ ਪਸੰਦ ਨਹੀਂ ਹੈ ਵੇ ਉਹ ਨਹੀਂ ਤਾਈ ਜੀ ਇਹ ਤਾਂ ਐਵੇਂ ਮਾਰਦੀ ਆ ਜੀ ਕੁੜੀ ਤਾਂ ਬਹੁਤ ਪਸੰਦ ਆ ਜੀ ਹੱਟ ਜੀ ਐਵੇਂ ਨਾ ਮੁੰਡੇ ਨੂੰ ਤੰਗ ਕਰੀ ਜਾ ਨਾ ਕਸ਼ਮੀਰੋ ਇਹ ਤਾਂ ਨਿਆਣੇ ਤੇ ਤੂੰ ਤਾਂ ਸਿਆਣੀ ਬਿਆਣੀ ਸੀ ਤੂੰ ਜਸਪਾਲ ਦੇ ਮੂਹਰੇ ਕੁੜੀ ਖੜੀ ਕਰਤੀ ਕਾਹਨੂੰ ਚਾਚੀ ਮੂਹਰੇ ਕਾਹਨੂੰ ਖੜੀ ਕਰਤੀ ਮੈਂ ਤਾਂ ਦੂਰ ਤੋਂ ਹੀ ਦਿਖਾਈ ਸੀ ਇਹ ਬੜੀ ਚੰਗੀ ਗੱਲ ਕੀਤੀ ਹੈ ਮਾਰਦੀ ਹੈ ਗੱਲਾਂ ਉਹ ਬੀਜੀ ਹੁਣ ਜ਼ਮਾਨਾ ਬਹੁਤ ਬਦਲ ਗਿਆ ਅੱਜ ਕੱਲ ਤਾਂ ਮੁੰਡੇ ਕੁੜੀ ਨੂੰ ਸਾਹਮਣੇ ਬਿਠਾ ਕੇ ਕਹਿ ਦਿੰਦੇ ਨੇ ਵੀ ਦੱਸ ਪੁੱਛ ਲੋ ਜੋ ਕੁਝ ਪੁੱਛਣਾ ਤੁਸੀਂ ਉਹ ਤਾਂ ਭਾਈ ਐ ਸੀ ਵੀ ਸੁੱਖ ਨਾਲ ਘਰ ਚੰਗਾ ਤੇ ਕੁੜੀ ਸਰਕਾਰੀ ਨੌਕਰੀ ਕਰਦੀ ਹੈ ਤੇ ਉਹ ਚਾਹੁੰਦੇ ਸੀ ਵੀ ਮੁੰਡਾ ਵੀ ਸਰਕਾਰੀ ਨੌਕਰੀ ਤੇ ਲੱਗਿਆ ਹੋਵੇ ਮੈਂ ਕਿਹਾ ਵੀ ਆਹ ਗੱਲ ਠੀਕ ਹੈ ਭਾਬੀ ਜੀ ਬਾਲੀਆਂ ਗੱਲਾਂ ਮਾਰਨ ਦਾ ਤਾਂ ਫਾਇਦਾ ਕੋਈ ਨਹੀਂ ਸਾਡੇ ਵੱਲੋਂ ਤਾਂ ਹਾਂ ਸਮਝ ਤੇ ਤੁਸੀਂ ਗਾਹਾਂ ਗੱਲ ਤੋਰੋ ਕਿਉਂ ਬਾਈ ਠੀਕ ਹੈ ਛੋਟੇ ਕਰ ਫਿਰ ਭਾਬੀ ਜੋ ਕੁਛ ਕਰਨਾ ਤੁਸੀਂ ਬੇਫਿਕਰ ਹੋ ਜਾਓ ਮੈਂ ਜਾਣਾ ਤੇ ਮੇਰਾ ਕੰਮ ਜਾਣਾ ਭੈਣ ਜੀ ਕੁੜੀ ਤਾਂ ਬਾਲੀ ਸੋਹਣੀ ਹੈ ਸੋਹਣੀ ਇਹਦਾ ਤਾਂ ਮੈਨੂੰ ਨਾਂ ਵੀ ਬਹੁਤ ਸੋਹਣਾ ਲੱਗਿਆ ਹਰਮਨ ਉਹ ਤਾਂ ਜੀ ਸੁੱਖ ਨਾਲ ਸਾਡੀ ਧੀ ਕਰਦਾ ਸਾਰਾ ਕੰਮ ਜਾਣਦੀ ਹੈ ਸੱਚੀ ਗੱਲ ਹੈ ਬਈ ਜਸਪਾਲ ਕਰਦਾ ਸਾਰਾ ਕੰਮ ਤਾਂ ਰੱਜੂ ਵੀ ਕਰ ਲੈਂਦੀ ਹੈ ਉਹ ਨਹੀਂ ਠੀਕ ਆਹੋ ਤੇਰੇ ਵਾਸਤੇ ਉਹ ਦੇਖ ਲੈਣੇ ਚੱਲ ਭੈਣ ਜੀ ਕੰਮ ਕਰ ਬਿਨਾਂ ਤਾਂ ਸਰ ਜਾਂਦਾ ਹੈ ਬਸ ਧੀ ਪੁੱਤ ਪਰਿਵਾਰ 'ਚ ਰਚਣ ਵਿਚਣ ਵਾਲਾ ਹੋਵੇ ਤੁਸੀਂ ਫਿਕਰ ਨਾ ਕਰੋ ਭੈਣ ਜੀ ਸਾਡੀ ਧੀ ਦਾ ਸੁਭਾਅ ਤਾਂ ਬਹੁਤ ਹੀ ਸਹਿਜ ਹੈ ਕਿੰਨੀ ਸਟੱਡੀ ਕੀਤੀ ਹੈ ਤੁਸੀਂ ਜੀ ਮੈਂ ਬੀਏ ਬੀਐਡ ਲੈ ਦੱਸ ਬੀਬਾ ਜੇ ਦੋਨੇ ਜੀ ਸਰਕਾਰੀ ਨੌਕਰੀ ਤੇ ਹੋਣ ਨਾ ਬੰਦਾ ਤਾਂ ਭਾਵੇਂ ਜਹਾਜ਼ ਖਰੀਦ ਲੈ ਹੋਰ ਭਾਈ ਕਾਕਾ ਜੀ ਗੁੱਡੀ ਤੋਂ ਬਿਨਾਂ ਕਿੰਨੇ ਭੈਣ ਭਰਾ ਹੋ ਤੁਸੀਂ ਬਸ ਜੀ ਯਾਰ ਦੋਸਤ ਵੀ ਭਾਈਆਂ ਵਰਗੇ ਹੀ ਹੁੰਦੇ ਆ ਜੀ ਅੱਛਾ ਅੱਛਾ
मैं कल्ला ही भरा जी इत्थे रखिया सी तैनूं इत्थे नाले मेरे बूट पाई फिरदा वां बकवास ना कर मेरी आ और सरदार साहब खेतीबाड़ी आप ही करते हो या ठेके ठुके दती हुई है नहीं जी नहीं ठेके ते नहीं आपां आप ही करते हैं किन्ने की जमीन है जी अपने कोले वाहिगुरु जी की कृपा नाल बापू जी होरां कोल 60 किले जमीन सी सानू दोवां भरावां नू 30 किले आउंदी है बहुत चंगी गल जी मेरा रब जी बीबा दे बापू जी नहीं देंदे ओ भाई जी इत्थे पिंड ही गए ने जी बसरां नू काम सी जी तां चले गए आपां बुला लैणे हुणे लशेरा हाँ जी चाचा जी जब पुत अपने बापू नू बुला के लै पिंड तों ठीक है जी ओ विराम उहनां दी ना जमीन दी मिणती चलदी है ठीक है जी उत्थे भरपूर सिंह पटवारी कोले होणगे जी हाँ बस आ जांदे ने जी हुणे वैसे अंग्रेजी शराब दा मेल तां सोडे नाल ही हुंदा आपां इत्थे मोटर दे पाणी नाल ही पी जांदे आ चलो कोई नहीं सोडा ना सही घटो घट गंढे का चीर लेंदे गठिया की बोरी थोड़ी गड्डी च रखाती पटवारी साहब हुण दो महीने आराम करो आराम करने गंढे ने कहा मेनु पखा चलना अगे मैं सोची जाता सी आज चक्के कड़े आ गए नवे हो रूजे सची गल दसा ये पूरे पटियाले जिले के सिर्फ तीन बंद को ही है एक तो SDM साहब एक आर के मित्तल बाणिया तीजे पटवारी भरपूर सिंह खुद कमाल है लिशकदे बहुत आ पूरे 15,000 दे आए है अलाई बिल कहंदे इहनां नूं पटवारी साहब जी हाँ जी आजो कर दो जी मिणती सानू कर दो जी वेले लै कमाल करदा मुंडिया तू ओ जट्टां नूं वेले करके पटवारियां ने भुखे मरना है मेरा मतलब जी घरे चलदे जी इत्थों कम नबेड़ के ਉੱਥੇ ਕੀਤਾ ਹੀ ਤੁਹਾਡੇ ਸੇਵਾ ਪਾਣੀ ਦਾ ਇੰਤਜ਼ਾਮ ਉੱਥੇ ਕੀਤਾ ਚੱਲ ਆਓ ਨਾ ਦੇਖਦਾ ਕਿਹੜਾ ਇੰਤਜ਼ਾਮ ਕੀਤਾ ਤੂੰ ਆ ਜਾਓ ਮਹਾਰਾਜ ਆ ਜਾਓ ਮੜਾ ਜਿਹਾ ਹਿੰਮਤ ਕਰੋ ਦੇਖਦੇ ਕਿਹੋ ਜਿਹੀ ਸੇਵਾ ਕਰਦਾ ਅੱਜ ਲਿਆ ਵੀ ਮੁੰਡਿਆ ਪਵਾ ਕਮੀਜ਼ ਹੁਣੇ ਪਾਉਂਦਾ ਜੀ ਅਸਮਾਨ ਵੀ ਚੱਕ ਲਈ ਹੁਣੇ ਚੱਕਦਾ ਜੀ ਚੱਲ ਬਈ ਓ ਯਾਰ ਥੋੜਾ ਖੱਬੇ ਕਰ ਲਾ ਐ ਤਾਂ ਬੱਟ ਟੇਢੀ ਹੋ ਜੂ ਹੱਦ ਹੋ ਗਈ ਤੇਰੀ ਆ ਫੜੋ ਨਕਸ਼ਾ ਇਕੱਠੀ ਕਰ ਲਿਆ ਜਰੀਬ ਇਕੱਠੀ ਕਰੋ ਏ ਫੜਾਓ ਇਧਰ ਪਟਵਾਰੀ ਸਾਹਿਬ ਹੁਣ ਕੀ ਹੋ ਗਿਆ ਜੀ ਓਏ ਹੁਣ ਨੂੰ ਰਹਿ ਕੀ ਗਿਆ ਤੈਨੂੰ ਤਾਂ ਭਾਵੇਂ ਇਸ ਗੱਲ ਨਾਲ ਕੱਲੀ ਕਰਮ ਦਾ ਫਰਕ ਪੈਂਦਾ ਹੋਵੇ ਪਰ ਤੇਰੇ ਪੋਤੇ ਨੂੰ ਤਾਂ ਪੂਰੇ ਵਿੱਗੇ ਦਾ ਫਰਕ ਪਊ ਓਏ ਤੂੰ ਪਟਵਾਰੀ ਨੂੰ ਯਾਰ ਕਹਤਾ ਓਏ ਤੂੰ ਪਟਵਾਰੀ ਦੇ ਨਾਲ ਪੜਦਾ ਰਹਿ ਓ ਨਾਲੇ ਮੇਰੇ ਵਰਗੇ ਪਟਵਾਰੀ ਐਸੇ ਵੈਸਿਆਂ ਦੇ ਯਾਰ ਨਹੀਂ ਹੁੰਦੇ ਸਿਰਫ ਪੈਸਿਆਂ ਦੇ ਯਾਰ ਹੁੰਦੇ ਆ ਪੈਸਿਆਂ ਦੇ ਜਾ ਭੱਜ ਇੱਥੋਂ ਨਾਲੇ ਬਾਬੇ ਨੂੰ ਤਾਂ ਕੜਾਹੀ ਦੇ ਕੇ ਮਨਾ ਲਓਗੇ ਪਟਵਾਰੀ ਨਹੀਂ ਮੰਨਦਾ ਡੈਡੀ ਜੀ ਘਰ ਮੁੰਡੇ ਵਾਲੇ ਆ ਗਏ ਚੱਲਦੇ ਆ ਪੁੱਤ ਤੂੰ ਆ ਚੱਲ ਸਕੂਟਰ ਕੋਲ ਚੰਗਾ ਪਟਵਾਰੀ ਸਾਹਿਬ ਮੈਨੂੰ ਛੁੱਟੀ ਦਿਓ ਫਿਰ ਘਰੇ ਨਾ ਉਹ ਗੁੱਡੀ ਨੂੰ ਦੇਖਣ ਵਾਲੇ ਆਏ ਹੋਏ ਆ ਮੁੰਡਾ ਤੁਹਾਡੇ ਮਹਿਕਮੇ ਦਾ ਹੀ ਹੈ ਕਾਨੂੰ ਕੋ ਲੱਗਾ ਹੋਇਆ ਪਟਵਾਰੀ ਤੂੰ ਤਾਂ ਹੀ ਹੁੰਦਾ ਕਹਿੰਦੇ ਉਹ ਪ੍ਰਾਪਰ ਕਿਹੜੇ ਹੁੰਦੇ ਆ ਜੀ ਜਦੋਂ ਕੋਈ ਅੰਬਾਂ ਦੀ ਪੇਟੀ ਦੇ ਕੇ ਜਾਂਦਾ ਨਾ ਤਾਂ ਉਹ ਪਟਵਾਰੀ ਦੀ ਮਰਜ਼ੀ ਹੁੰਦੀ ਹੈ ਵੀ ਉਹਦੇ ਚੋਂ ਕਾਨੂੰ ਕੋ ਨੂੰ ਇੱਕ ਅੰਬ ਦੇਣਾ ਜਾਂ ਦੋ ਨਾਲੇ ਕਾਨੂੰ ਕੋ ਨੂੰ ਤਾਂ ਕੋਲੇ ਖੜੇ ਨੂੰ ਕਹਿੰਦੇ ਵੀ ਤੂੰ ਇੱਥੇ ਅੰਬ ਲੈਣਾ ਆ ਆਫਸਰੀ ਤਾਂ ਆਫਸਰੀ ਹੁੰਦੀ ਹੈ ਜੀ ਆਹੋ ਆਫਸਰੀ ਤਾਂ ਆਫਸਰੀ ਹੁੰਦੀ ਹੈ ਮੈਂ ਕਿਹੜਾ ਕਹਿੰਦਾ ਆਫਸਰੀ ਭਲਵਾਨੀ ਹੁੰਦੀ ਹੈ ਕੱਲੀ ਤਨਖਾਹ ਨਾਲ ਤਾਂ ਮੇਰੇ ਵਰਗੇ ਕਾਬਲ ਅਫਸਰ ਦੀ ਗੱਡੀ ਦਾ ਤੇਲ ਨਹੀਂ ਪੂਰਾ ਹੁੰਦਾ ਉੱਪਰਲੀ ਕਮਾਈ ਨਾਲ ਹੁੰਦੀ ਹੈ ਅਫਸਰੀ ਉੱਪਰਲੀ ਕਮਾਈ ਨਾਲ ਤੁਸੀਂ ਨੇੜੇ ਹੋ ਕੇ ਮੇਰੀ ਗੱਡੀ ਦੇ ਟਾਇਰ ਦਾ ਦੇਖੋ ਪਏ ਆ ਨਾ ਦਾਰੇ ਭਲਵਾਨ ਦੇ ਪੱਟ ਅਰਗੇ ਐਨੀ ਕੁ ਗੁੱਡੀ ਇੱਕ ਵੀ ਗੁੱਡੀ ਘਸਣ ਨਹੀਂ ਦੇਈਦੀ ਜਦੋਂ ਗੁੱਡੀ ਘਸਦੀ ਹੈ ਨਾਲ ਦੀ ਨਾਲ ਨਵੇਂ ਟਾਇਰ ਪਵਾ ਲੈਣਾ ਤੁਸੀਂ ਜਾ ਕੇ ਪੈਰ ਤਾਂ ਦੇਖੋ ਗੱਡੀ ਦੇ ਟਾਇਰਾਂ ਦੀ ਮੇਰੀ ਗੱਡੀ ਤਾਂ ਗੋਹੇ ਤੋਂ ਦੀ ਲੰਘ ਜੇ ਉਹਦਾ ਮੁੱਲ ਵੱਧ ਪੈ ਜਾਂਦਾ ਐਂ ਗੋਹੇ ਨੂੰ ਸਵਾਟਰ ਵਾਂਗੂ ਮੁੜ ਜਾਂਦੀ ਹੈ ਉਹ ਪਟਵਾਰੀਆਂ ਦੀ ਕੋਈ ਰੀਸ ਨਹੀਂ ਕਰ ਸਕਦਾ ਪਟਵਾਰੀ ਤਾਂ ਮੱਝ ਦੇ ਥਾਪੀ ਮਾਰ ਦੇਣ 2 ਕਿਲੋ ਦੁੱਧ ਤੇ 5 ਕਿਲੋ ਗੋਹਾ ਵੱਧ ਦਿੰਦੀ ਹੈ ਮਹਾਰਾਜ ਕੁੜੀ ਤੁਹਾਡੀ ਪੜ੍ਹੀ ਲਿਖੀ ਹੈ ਸਰਕਾਰੀ ਨੌਕਰੀ ਕਰਦੀ ਹੈ ਮੁੰਡਾ ਟਣਕਾ ਕੇ ਲੱਭਿਓ ਭਾਵੇਂ ਮੇਰੇ ਵਰਗਾ ਕੋਈ 5-10 ਸਾਲ ਵੱਡਾ ਹੀ ਲੱਭ ਲਿਓ ਬਾਕੀ ਸਿਆਣੇ ਬੰਦੇ ਦਾ ਤਾਂ ਸਮਝਾਉਣਾ ਫਰਜ਼ ਹੁੰਦਾ ਜੀ ਮੈਂ ਤੁਹਾਨੂੰ ਇਸ਼ਾਰਾ ਕਰ ਦਿੱਤਾ ਬਾਕੀ ਉਮੀਦ ਕਰਦਾ ਵੀ ਤੁਸੀਂ ਸਮਝ ਹੀ ਗਏ ਹੋਵੋਗੇ
ਚਾਹੀ ਰੋਗਲਾ ਰੋਗਲਾ ਓ ਬੱਲੇ ਹਾਂਜੀ ਡੈਡੀ ਜੀ ਆ ਬਰਾਉਣੇ ਦੀ ਗੱਡੀ ਹੈ ਹਾਂਜੀ ਹਾਂਜੀ ਲੈ ਟਾਇਰ ਜਮਾ ਹੀ ਬੋਤੇ ਉਹ ਇਹਦੀ ਤਾਂ ਸਾਲੀ ਦੀ ਪੈੜੀ ਨਹੀਂ ਚੱਜਦੀ ਪਈ ਗੋਹਾ ਵੀ ਕੀ ਸੋਚਦਾ ਹੂ ਮੇਰੇ ਨਾਲ ਕੀ ਬਣੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਹਾਂਜੀ ਬਸ ਕਿਰਪਾ ਜੀ ਰੱਬ ਦੀ ਉਹ ਆ ਜਾਂਦੇ ਬੂਟ ਤਾਂ ਮੈਂ ਲੈ ਕੇ ਜਾਊਂਗਾ ਲਓ ਆ ਗਏ ਬਾਈ ਜੀ ਬਾਈ ਆਪਣੇ ਹਰਮਨ ਲਈ ਰਿਸ਼ਤਾ ਲੈ ਕੇ ਆਏ ਸਤਿ ਸ਼੍ਰੀ ਅਕਾਲ ਜੀ ਇਹ ਸਰਦਾਰ ਸਾਹਿਬ ਨੇ ਸਤਿ ਸ਼੍ਰੀ ਅਕਾਲ ਇਹ ਚਾਚਾ ਜੀ ਤੇ ਕਾਕਾ ਜੀ ਸਤਿ ਸ਼੍ਰੀ ਅਕਾਲ ਜੀ ਮੁੰਡਾ ਕਾਨੂੰ ਕੋ ਲੱਗਿਆ ਕਾਨੂੰ ਕੋ ਜੇ ਪਟਵਾਰੀ ਲੱਗਿਆ ਹੁੰਦਾ ਐ ਲੋਕਾਂ ਦੇ ਪੈਰਾਂ 'ਚ ਨਾ ਵੇਚਦਾ ਫਿਰਦਾ ਓ ਓ ਬੋਲੇ ਓ ਪਾਣੀ ਦੀ ਵਾਰੀ ਆ ਜਾ ਆਪਣੀ ਹਰਮਨ ਪੁੱਤ ਚਲੋ ਅੰਦਰ ਰਾਤ ਦਾ ਰੋਟੀ ਟੋਕ ਕਰੋ ਓ ਭੈਣੇ ਸਗੜੀ ਐ ਚੱਲ ਪੁੱਤ ਇਹਦਾ ਤਾਂ ਇਹੀ ਕੰਮ ਹੈ ਪ੍ਰੋਣਾ ਕਿਵੇਂ ਹੈ ਸਭ ਠੀਕ ਹੈ ਵੀਰਾ ਸੇਵਾ ਭਾਲਦਾ ਸੇਵਾ ਬਈ ਪਰ ਸੇਵਾ ਅਸਲ ਤਾਂ ਹੁੰਦੀ ਹੈ ਜੇ ਬੰਦੇ ਦਾ ਕੋਈ ਰੁਤਬਾ ਹੋਵੇ ਕੋਈ ਪ੍ਰਭਾਵ ਹੋਵੇ ਕੋਈ ਗੱਲਬਾਤ ਹੋਵੇ ਬੰਦੇ 'ਚ ਸਰਦਾਰ ਜੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਮੁੰਡਾ ਸਾਡਾ ਅਫਸਰ ਲੱਗਿਆ ਲੈ ਆ ਕਾਨੂੰ ਕੋਨੂੰ ਅਫਸਰ ਦੱਸੀ ਜਾਂਦਾ ਉਹ ਬਾਈ ਜੀ ਅਫਸਰ ਹੁੰਦਾ ਪਟਵਾਰੀ ਕਾਨੂੰ ਕੋ ਦੇ ਪੱਲੇ ਕੀ ਹੁੰਦਾ ਜੀਵਨ ਭਰਾਵਾ ਕਾਨੂੰ ਕੋ ਦੇ ਥੱਲੇ ਪੰਜ ਪਟਵਾਰੀ ਲੱਗੇ ਹੁੰਦੇ ਆ ਉਹ ਭੈਣੇ ਇਹੀ ਤਾਂ ਮੈਂ ਕਹਿੰਦਾ ਬਈ ਪੰਜੇ ਬੁੱਲੇ ਵੜਦੇ ਨੇ ਤੇ ਕਾਨੂੰ ਕੋ ਭੁੱਖਾ ਮਰਦਾ ਗੱਲ ਤਾਂ ਸੁਣ ਇੱਕ ਮਿੰਟ ਬਈ ਕਿੰਨੀ ਤਨਖਾਹ ਹੈ ਪੱਤੇ ਪਾ ਕੇ 12,000 ਆ ਜੀ 12,000 12,000 ਤਾਂ ਤੁਰਨ ਫਿਰਨ ਵਾਲੇ ਜਿਹੜੇ ਬੰਦੇ ਨੇ ਨਾ ਇਹਨਾਂ ਦਾ ਗੱਡੀ 'ਚ ਤੇਲ ਪਵਾ ਲੈਂਦੇ ਨੇ ਸੁਣ ਤਾਂ ਸਹੀ ਓ ਇੱਕ ਮਿੰਟ ਯਾਰ ਗੱਲ ਤਾਂ ਕਰਨ ਦੇ ਮੈਨੂੰ ਬਈ ਤੈਂ ਕਦੇ ਮੱਝ ਦੀ ਧਾਰ ਕੱਢੀ ਬਸ ਕਿਵੇਂ ਕੱਢੀ ਦੀ ਦੱਸ ਬਹਿ ਕੇ ਗੱਡੀ ਦੀ ਪਟਵਾਰੀ ਮੱਝ ਨੂੰ ਥਾਪੀ ਦੇ ਦੇਵੇ ਨਾ ਤੇ ਮੱਝ ਆਪਣੇ ਆਪ ਦੁੱਧ ਦੇਣ ਲੱਗ ਜਾਂਦੀ ਹੈ ਇੰਨਾ ਟੌਰ ਹੁੰਦਾ ਪਟਵਾਰੀ ਦਾ ਐਵੇਂ ਥੋੜਾ ਲੋਕੀ ਅੱਗੇ ਪਿੱਛੇ ਸਲਾਮਾਂ ਕਰਦੇ ਨੇ ਪਟਵਾਰੀ ਨੂੰ ਚੁੱਕ ਚੁੱਕ ਸਲਾਮਾਂ ਤਾਂ ਬੇਈਮਾਨੀ ਦੀ ਕਮਾਈ ਨੂੰ ਨੇ ਇਮਾਨਦਾਰ ਬੰਦੇ ਦੀ ਹਰੇਕ ਇੱਜ਼ਤ ਕਰਦਾ ਤੇ ਗੱਲ ਲਾ ਕੇ ਮਿਲਦਾ ਠੀਕ ਹੈ ਫਿਰ ਗੱਲ ਲੱਗੋ ਤੇ ਜਾਓ ਤੇ ਜਦੋਂ ਪਟਵਾਰੀ ਲੱਗ ਗਏ ਉਦੋਂ ਆ ਜਾਣਾ ਆ ਬੀਹੀ ਸਿੱਧੀ ਫਿਰਨੀ ਤੇ ਜਾ ਕੇ ਨਿਕਲ ਦੂ ਚੱਲ ਸੁਖਦੇਵ ਬਹੁਤ ਬਣ ਲਈ ਚਲੋ ਬਈ ਚਲੋ ਚੱਲ ਕਾਕਾ ਭੈਣ ਜੀ ਮੇਰੀ ਗੱਲ ਤਾਂ ਸੁਣੋ ਕਾਕਾ ਜੀ ਚੱਲ ਕਾਕੇ ਭੈਣ ਤੂੰ ਹੀ ਰੋਕ ਨਾ ਭੈਣ ਕੀ ਕਰੇ ਇੰਨਾ ਚੰਗਾ ਰਿਸ਼ਤਾ ਸੀ ਇਹਨੇ ਤਾਂ ਸਿਰ ਤੇ ਸਵਾਹ ਪਾਤੀ ਬਈ ਜਮੇ ਹੀ ਖੇਹ ਕਰਾਤੀ ਘਰ ਆਏ ਬੰਦੇ ਤੇ ਇੱਜ਼ਤ ਕਰਿਆ ਕਰ ਯਾਰ ਗੱਲ ਸੁਣਿਓ ਜੀ ਮੇਰੇ ਡੈਡੀ ਨਾ ਬੜੇ ਅੜਬ ਸੁਭਾਅ ਦੇ ਨੇ ਉਹਨਾਂ ਦੇ ਦਿਮਾਗ 'ਚ ਜਿਹੜੀ ਗੱਲ ਇੱਕ ਵਾਰੀ ਪੈ ਜਾਂਦੀ ਆ ਉਹ ਫਿਰ ਜਾਂਦੀ ਨਹੀਂ ਆ ਤੁਸੀਂ ਪਲੀਜ਼ ਇਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਓ ਨਹੀਂ ਗੁੱਸਾ ਤਾਂ ਕੋਈ ਨਹੀਂ ਜੀ ਪਰ ਉਹ ਇੰਨੀ ਹਦਕ ਪਹਿਲੀ ਵਾਰ ਹੋਈ ਹੈ ਨਾ ਜੀ ਤਾਂ ਕਰਕੇ ਥੋੜ੍ਹਾ ਉਪਰਾ ਜਿਹਾ ਲੱਗ ਰਿਹਾ ਜੀ ਮੈਂ ਨਾ ਤੁਹਾਨੂੰ ਇੱਕ ਗੱਲ ਪੁੱਛਣੀ ਸੀ ਤੁਸੀਂ ਕਿਸੇ ਤਰ੍ਹਾਂ ਪਟਵਾਰੀ ਨਹੀਂ ਲੱਗ ਸਕਦੇ ਮੈਂ ਜੀ ਬਹੁਤ ਤੰਗ ਹੋ ਕੇ ਬਹੁਤ ਮਿਹਨਤ ਕਰਕੇ ਕਾਨੂੰ ਕੋ ਲੱਗਿਆ ਜੀ ਫਿਰ ਥੋੜੀ ਜਿਹੀ ਮਿਹਨਤ ਹੋਰ ਕਰ ਲਓ ਹਨਾ ਬੋਲੀ ਸ਼ਾਇਦ ਪਟਵਾਰੀ ਲੱਗ ਜਾਓ ਦੱਸੋ ਜੀ ਹੁਣ ਮੈਂ ਮਿਹਨਤ ਕਰਕੇ ਉੱਪਰਲਾ ਅਹੁਦਾ ਤਾਂ ਲੈ ਸਕਦਾ ਜੀ ਮਿਹਨਤ ਕਰਕੇ ਥੱਲੇ ਵਾਲਾ ਅਹੁਦਾ ਕਿਵੇਂ ਲਵਾਂ ਜੀ ਅਸਲ 'ਚ ਨਾ ਜਦੋਂ ਤੁਸੀਂ ਮੈਨੂੰ ਪਹਿਲੀ ਵਾਰੀ ਉੱਥੇ ਬਾਜ਼ਾਰ ਦੇਖਣ ਆਏ ਸੀ ਉਦੋਂ ਮੈਂ ਵੀ ਤੁਹਾਨੂੰ ਦੇਖ ਲਿਆ ਸੀ
ਉਹ ਜਾਣੀ ਦੀ ਮੈਨੂੰ ਦੱਸਣਾ ਜਾ ਤਾਂ ਨਹੀਂ ਆਉਂਦਾ ਪਰ ਤੁਸੀਂ ਮੈਨੂੰ ਚੰਗੇ ਬਹੁਤ ਲੱਗੇ ਸੀ ਮੈਂ ਵੀ ਉਦਣੇ ਸੋਚ ਲਿਆ ਸੀ ਵੀ ਜਸਪਾਲ ਸਿੰਘ ਸਰਦਾਰਨੀ ਤਾਂ ਤੇਰੀ ਇਹੀ ਬਣੂਗੀ ਮੁੰਡਾ ਤਾਂ ਬਹੁਤ ਹੀ ਬੀਬਾ ਸੀ ਆਪਣੀ ਹਰਮਨ ਦੀ ਜੋੜੀ ਉਹਦੇ ਨਾਲ ਬਹੁਤ ਸੋਹਣੀ ਬਣਦੀ ਸੀ ਬੀਬੇ ਨੂੰ ਕੀ ਕਰੀਏ ਭਾਬੀ ਜਦ ਬਾਈ ਨੇ ਮੰਨਣਾ ਤਾਂ ਹੈ ਨਹੀਂ ਉਹਦੀ ਗਲਾਰੀ ਤਾਂ ਬਸ ਉਹ ਭਰਪੂਰ ਸਿੰਘ ਪਟਵਾਰੀ ਦਿਹਾੜੀ ਪਈ ਹੈ ਮਲਕੀ ਸੱਚ ਪੁੱਛੇ ਨਾ ਮੈਨੂੰ ਉਹ ਜਮਾਂ ਚੰਗਾ ਨਹੀਂ ਲੱਗਦਾ ਸ਼ਰਾਬੀ ਜਿਹਾ ਬੰਦਾ ਹੈ ਚੱਲ ਸ਼ਰਾਬ ਤਾਂ ਭਾਬੀ ਹੁਣ ਸਾਰੀ ਦੁਨੀਆ ਹੀ ਪੀਂਦੀ ਹੈ ਦੇਖੋ ਇਸ ਗੱਲ 'ਚ ਤਾਂ ਕੋਈ ਸ਼ੱਕ ਨਹੀਂ ਬਈ ਉਹ ਮੁੰਡਾ ਪਟਵਾਰੀ ਭਰਪੂਰ ਸਿੰਘ ਨਾਲੋਂ ਹਰ ਦਰਜੇ ਵਧੀਆ ਪਰ ਜੇ ਬਾਈ ਦੀ ਥਾਂ 'ਤੇ ਖੜ ਕੇ ਸੋਚੀਏ ਤਾਂ ਰਿਸ਼ਤਾ ਭਰਪੂਰ ਸਿੰਘ ਵਾਲਾ ਵੀ ਮਾੜਾ ਨਹੀਂ ਹੈ ਮੈਨੂੰ ਐਂ ਵੀ ਲੱਗਦਾ ਹੈ ਵੀ ਕਾਹਨੂੰ ਘਰ 'ਚ ਕਲੇਸ਼ ਪਵਾਉਣਾ ਹੈ ਇਹਨਾਂ ਨੇ ਮੰਨਣਾ ਤਾਂ ਹੈ ਨਹੀਂ ਭਾਬੀ ਉਹਨੂੰ ਦੁਪਿਆਰੀ ਹੈ ਉਹ ਜਿਹੜਾ ਹਰਮਨ ਦਾ ਮਾੜਾ ਸੋਚੂਗਾ ਚੱਲ ਨਾਲੇ ਮੈਂ ਬਾਈ ਦੀ ਇਸ ਗੱਲ ਨਾਲ ਸਹਿਮਤ ਹਾਂ ਮੌਕੇ 'ਤੇ ਪਟਵਾਰੀ ਵਰਗੀ ਰੀਸ ਕੋਈ ਨਹੀਂ ਹੁੰਦੀ ਉਹ ਆਪਣੀ ਧੀ ਸਿਆਣੀ ਹੈ ਤੇ ਸਿਆਣੇ ਧੀ ਪੁੱਤ ਮਾਂ ਬਾਪ ਦਾ ਕਹਿਣਾ ਨਹੀਂ ਮੁੜਿਆ ਕਰਦੇ ਤੁਸੀਂ ਕਾਹਤੋਂ ਫਿਕਰ ਕਰਦੇ ਐਵੇਂ ਜਸਪਾਲ ਪੁੱਤ ਰੋਟੀ ਠੰਡੀ ਹੋ ਗਈ ਕਾਕਾ ਦਰਅਸਲ ਉਹ ਆਪਣੇ ਰਿਸ਼ਤੇਦਾਰ ਬਣਨ ਦੇ ਕਾਬਲ ਹੀ ਨਹੀਂ ਸੀ ਤੈਨੂੰ ਕੋਈ ਰਿਸ਼ਤਿਆਂ ਦਾ ਘਾਟਾ ਹੈ ਕੁੜੀਆਂ ਹੋਰ ਬਥੇਰੀਆਂ ਅੱਛਾ ਐਂ ਦੱਸ ਕੱਲ੍ਹ ਤੋਂ ਸ਼ੁਰੂ ਹੈ ਤੇਰੀ ਨੌਕਰੀ ਹਾਂਜੀ ਕੱਲ੍ਹ ਤੋਂ ਹਾਂ ਜੀ ਚੱਲ ਫਿਰ ਮੇਰਾ ਸ਼ੇਰ ਪੁੱਤ ਬਣ ਤੂੰ ਕੱਲ੍ਹ ਤੋਂ ਆਪਣੀ ਨੌਕਰੀ ਜੁਆਇਨ ਕਰ ਹਾਂਜੀ ਚੱਲ ਹਿੰਮਤ ਕਰ ਹੈ ਮਾਈਸੈਲਫ ਜਸਪਾਲ ਸਿੰਘ ਕਾਨੂੰ ਗੋ ਜੈ ਖਵਾਇਆ ਪੀਰ ਪੂਜ ਲੈ ਜੀ ਪਿੱਤਰ ਹੈ ਬਾਪੂ ਮਰ ਗਿਆ ਸੀ ਪਿੱਛੇ ਜੇ ਉਹ ਅੱਛਾ ਉਹਦੇ ਵਾਲੀ ਨੌਕਰੀ ਮੈਨੂੰ ਮਿਲ ਗਈ ਚਾਚੇ ਤਾਇਆਂ ਨੇ ਜ਼ੋਰ ਜਿਹਾ ਪਵਾ ਕੇ ਜੈਨਿੰਗ ਕਰਾਤੀ ਮੈਂ ਨੌਕਰੀ ਛੱਡਣੇ ਨੂੰ ਫਿਰਦਾ ਰਾਏਕੋਟ ਵਾਲਾ ਜਗਦੀਸ਼ ਪੰਡਿਤ ਕਹਿੰਦਾ 7 ਦਿਨ ਮੱਛੀਆਂ ਨੂੰ ਆਟਾ ਪਾ ਮਨੋਕਾਮਨਾ ਪੂਰੀ ਹੋਜੂ ਚੰਗੀ ਮਨੋਕਾਮਨਾ ਵੈਸੇ ਆਪਣੀ ਦਿਲਚਸਪੀ ਹੈ ਨਹੀਂ ਛੋਟੀਆਂ ਮੋਟੀਆਂ ਸਰਕਾਰੀ ਨੌਕਰੀਆਂ 'ਚ ਫਿਰ ਜਨਾਬ ਦੀ ਦਿਲਚਸਪੀ ਕਾਹਦੇ 'ਚ ਆਪਾਂ ਵੀ ਰਸੂਲੀ ਬੰਦੇ ਹਾਂ ਕੀ ਅਸੂਲ ਨੇ ਬਾਈ ਜੀ ਦੀ ਜ਼ਿੰਦਗੀ ਦੇ ਸਿੱਧਾ ਜਿਹਾ ਅਸੂਲ ਹੈ ਵੀਰੇ ਜਿਹੜਾ ਤਾਂ ਆਪਾਂ ਨੂੰ ਪਲਾ ਦੇ ਦੇਸੀ ਉਹ ਤਾਂ ਆਪਣਾ ਭਰਾ ਅਤੇ ਜਿਹੜਾ ਪਲਾ ਦੇ ਬਿਸ਼ਕੀ ਉਹ ਸਮਝ ਲੈ ਫਿਰ ਆਪਣਾ ਪਿਓ
डैडी जी मैं कहना चार अंडिया की भुर्जी भी हुण मंगाई लो। बाई जी वास्ते 6 अंडिया की भुर्जी लैके आओ। वैसे डैडी जी एक गल दसो बई मैनू शराब पिलाउण दा थोड़ा की फायदा? बस तू ये समझ लगे अज तो पटवारी जसपाल सिंह यह है। की मतलब? जे तेनू 20,000 रुपए मिल जे की करेगा तू? कठे कठे चंडीगढ़ ना शिमले नू सीधी बस जाती है। उत्थे पीण दे नजारे बहुत है। जब तक पैसे नहीं ना मुकदे मैं नहीं मुड़ता। तो जे तेनू उत्थे ही होर पैसे पहुंची जान फिर फिर जब तक मैं नहीं मुकदा ना मैं नहीं मुड़ता। चल तोर हुणे नू पूरा 20,000 ਉਹ ਸਮਾਨ ਫੜਾ ਪਹਿਲਾਂ। ਉਹ ਹਾਂ ਸੱਚ ਆ ਵੀ ਰੇ ਡੈਂਟੀ ਕਾਰਡ ਆ ਜਨਾਬ ਦਾ ਜੁਆਇਨਿੰਗ ਲੈਟਰ ਤੇ ਆ ਬਾਕੀ ਦੇ ਸਰਕਾਰੀ ਪੇਪਰ। ਰੁਕ ਜਾ ਬਾਕੀ ਪੈਸੇ ਪਹੁੰਚਦੇ ਰਹਿਣਗੇ ਤੈਨੂੰ ਟਾਈਮ। ਚਲੋ ਠੀਕ ਚੰਗਾ ਲੈ ਵੀ ਜਸਪਾਲ ਸਿੰਘ ਬਣ ਹੀ ਗਿਆ ਫਿਰ ਪਟਵਾਰੀ ਹੈ। ਹੁਣ ਮੈਂ ਜਾਣਾ ਤਾਂ ਮੇਰਾ ਕੰਮ ਜਾਣਾ। ਆਪਣਾ ਇੱਕ ਬੰਦਾ ਬਹੁਤ ਖਾਸ ਆ ਮੇਰਾ ਬੇਲੀ ਉਹ ਆ। ਉਹ ਇਹੋ ਜਿਹਾ ਆਈ ਡੀ ਕਾਰਡ ਬਣਾਊਗਾ ਕਿ ਸੁਪਰੀਮ ਕੋਰਟ ਦਾ ਜੱਜ ਵੀ ਨਹੀਂ ਪਛਾਣ ਸਕਦਾ। ਚੜ ਗਿਆ ਆ ਫੜੀ ਪੋਤਣਾ। ਬਾਏ ਡੈਡੀ ਚਾਚਾ ਜੀ ਸਤਿ ਸ਼੍ਰੀ ਅਕਾਲ। ਹੁਣ ਨਹੀਂ ਮੁੜਦਾ ਜਸਪਾਲ ਨਾਲੇ 20,000 ਦਾ ਚਾਰਜ ਵੀ ਨਾ ਲੱਗਦਾ। ਨਹੀਂ ਉਹ ਖਚਰੇ ਤਾਂ ਬਹੁਤ ਦੇਖੇ ਨੇ ਪਰ ਐਡਾ ਖਚਰਾ ਬੰਦਾ ਮੈਂ ਪਹਿਲੀ ਵਾਰ ਦੇਖਿਆ। ਪਰ ਮੈਂ ਸਮਝਿਆ ਨਹੀਂ ਆਹ ਕੰਡਾ ਤਾਂ ਔਖੇ ਸੌਖੇ ਨਿਕਲ ਗਿਆ ਜਸਪਾਲ ਸਿੰਘ। ਬਸ ਰੱਬ ਕਰੇ ਹੁਣ ਕੋਈ ਹੋਰ ਕੰਡਾ ਨਾ ਰਾਹ ਚ ਆ ਜਾਏ। ਜੋਗਾ ਸਰ ਨਹੀਂ ਕਿਸੇ ਨੇ ਬਣ ਜਾਣਾ ਜੋਗਾ ਸਰ ਨਹੀਂ ਕਿਸੇ ਨੇ ਬਣ ਜਾਣਾ ਘਰ ਘਰ ਪੁੱਤ ਜੰਮਦੇ ਜੋਗਿਆ ਜੋਗਿਆ ਪਹੁੰਚ ਸਕੂਲ ਚੱਲਿਆ ਵੀ ਟਾਈਮ ਹੋ ਗਿਆ। ਉਹ ਲਾਲਾ ਕੀ ਹਾਲ ਆ? ਚੰਗਾ ਤਾਂ ਹੀ ਰਿਹਾ ਤਗੜਾ। ਆਪਣੀ ਕਾਢੋ ਦਾ ਫੁੱਲਾਂ ਦੇ ਜੋਗਿਆ ਤੂੰ ਦੱਸ ਤੇਰੀ ਮਾਸਟਰੀ ਕਿਵੇਂ ਚੱਲਦੀ ਆ? ਮਾਸਟਰ ਮੌਜਾਂ ਲੁੱਟਦਾ ਕੇ ਜਿਹਨੇ ਕਲਾਸ ਚ ਮੁਰਗੇ ਬਣਾ ਲਈਦੇ ਆ ਰਾਤ ਨੂੰ ਪਤੀਲੇ ਚ। ਮਾਸਟਰ ਆ ਉਹ ਕਿਉਂ ਖੱਜਲ ਹੁੰਦਾ ਰਹਿਣਾ ਦੁੱਧਾਂ ਦੇ ਚੱਕਰ ਚ? ਮੌਜ ਨਾਲ ਆਪਣੀ ਮਾਸਟਰੀ ਕਰ। ਉਹ ਲਾਲਾ ਮੋਟਰਸਾਈਕਲ ਦਾ ਖਰਚਾ ਵੀ ਕੱਢਣਾ ਹੁੰਦਾ ਕਿ ਨਹੀਂ? ਰਾਹ ਚ ਆਉਂਦੇ ਆਉਂਦੇ ਪਿੰਡਾਂ ਚੋਂ ਦੁੱਧ ਚੁੱਕਣਾ ਹੁੰਦਾ ਮੇਰਾ ਕੀ ਜਾਂਦਾ? ਨਾਲੇ ਜਵਾਕਾਂ ਦੇ ਮਾਂ ਪਿਓ ਨਾਲ ਸਾਂਝ ਕੱਢ ਲਈਦੀ ਆ ਹਿਸਾਬ ਜੇ ਨਾਲ ਹੀ। ਲੈ ਤੂੰ ਪੰਜਾਬੀ ਨਾ ਮੇਲਾ ਟਾਪੀ ਹੋਇਆ ਫਿਰਦਾ। ਉਹ ਤੈਨੂੰ ਤਾਂ ਹਿਸਾਬ ਪੜਾਉਣਾ ਚਾਹੀਦਾ ਜੋਗਿਆ। ਓਏ ਆ ਡਰਮ ਪਾਸੇ ਰੱਖਿਆ ਕਰੋ ਵਿਹਲੇ ਕਿਸੇ ਥਾਂ ਦੇ ਜਾਣ ਦੇ ਨਹੀਂ ਰੋਕੀ ਬਦਮਾਸ਼ ਨੂੰ। ਮੈਂ ਤੇ ਕਿਹਾ ਸੀ ਹਾਡੀ ਮਾਂ ਜੀ ਛੜ ਮਾਰਦੀ ਆ ਆ ਹੋਰਾਂ ਦੇ ਵੀ ਡੰਗਰ ਖੁੱਲੇ ਫਿਰਦੇ ਆ। ਮਾਸਟਰ ਜੀ ਆਪਣੇ ਪਿੰਡ 'ਚ ਨਵੀਂ ਵੈਲੀਆਂ ਦੀ ਪਨੀਰੀ ਉਗਰੀ ਹੈ। ਕੋਈ ਨੀ ਆ ਜਾਂਦੇ ਜੇਲ੍ਹ 'ਚੋਂ ਚੱਲੇ ਬਦਮਾਸ਼ ਨੂੰ ਖੁੱਟਾਂ 'ਚ ਵਾੜ ਦੂ ਖੁੱਟਾਂ 'ਚ। ਛੱਡ ਯਾਰ ਮਾਸਟਰ ਜੀ ਨੇ ਗੱਲ ਤੁਰੀ ਕੋਈ ਗੱਲ ਤੇ ਹੁਣ ਫਿਰ ਤੁਰਦਿਆਂ ਤੁਰਦਿਆਂ ਤੁਰਦੀ ਹੁੰਦੀ ਕਿ ਆਹ ਵੇਖ ਮੈਂ ਬਿੱਲ ਦਾ ਜੂਸ ਕਢਾ ਕੇ ਲਿਆਂਦਾ ਮੈਡਮ ਵਾਸਤੇ ਤਾਜ਼ਾ ਤਕੜਾ ਰਹਿ। ਜੇ ਤੇਰੀ ਲੋੜ ਹੋਵੇ ਮੈਨੂੰ ਦੱਸੀ। ਤੇਰੀ ਲੋੜ ਨੂੰ ਮੈਂ 14 ਸਾਲਾਂ ਦਾ ਸਰਬਾਲਾ ਬਣਾਉਣਾ ਆਪਣੇ ਵਿਆਹ 'ਚ। ਜਿੱਥੇ ਬਾਕੀ ਭੰਗੜਾ ਪਾਉਣਗੇ ਉੱਥੇ ਤੂੰ ਵੀ ਪਾ ਲਈ। ਚੰਗਾ ਲਾਲਾ ਮੇਰੀਆਂ ਢੋਲੀਆਂ ਤੋਂ ਆ ਛੱਡੀ ਸ਼ਾਮ ਨੂੰ ਲੈ ਜਾਊਂਗਾ। ਚੰਗਾ ਬੈ ਜੀ ਮਾਸਟਰ ਜੀ।
ਉਹ ਸੌਰਿਆ ਸਰ ਜੀ ਕਹਿ ਲਿਆ ਕਰ ਲੱਗਦਾ ਮਾਸਟਰ ਜੀ ਦਾ ਆ ਫੜ ਬਿੱਲ ਦਾ ਜੂਸ ਆ ਸ਼ੁਕਰੀਆ ਮਾਸਟਰ ਜੀ ਕੰਮ ਤਿਲ ਪੇੜੀ ਨਾ ਖਾਲੀ ਮੇਰੇ ਕੋਲੋਂ ਤੇਰੇ ਹੱਥ ਨਹੀਂ ਲਿਆਂਦਾ ਇਹਦੇ ਪਤੰਦਰਾ ਹਰਮਨ ਮੈਡਮ ਵਾਸਤੇ ਲਿਆਂਦਾ ਮੈਂ ਤੂੰ ਤਾਂ ਬਾਅਦ 'ਚ ਡੋਲੂ ਧੋ ਮਾਂਜ ਕੇ ਤਾਂ ਇੱਥੇ ਟੰਗਣਾ ਬਸ ਓਕੇ ਵੈਸੇ ਹਰਮਨ ਮੈਡਮ ਆਈ ਨਹੀਂ ਅਜੇ ਹਾਲੇ ਨਹੀਂ ਜੀ ਆਈ ਆਵੇ ਵੀ ਕਿਤਰਾ ਇਹ ਤਾਂ ਕਮਲਿਆ ਦਿਲਾਂ ਦਿਲਾਂ ਦੀ ਰਾਹ ਹੁੰਦੀ ਹੈ ਬਿਲਕੁਲ ਮਾਸਟਰ ਜੀ ਜਦ ਤਾਈ ਸਰ ਜੋਗਾ ਸਿੰਘ ਸਕੂਲ ਦੇ ਗੇਟ 'ਤੇ ਖਲੋ ਕੇ ਸਦਰਾਂ ਦੀ ਡੋਰੀ ਨਾ ਖਿੱਚੇ ਹਰਮਨ ਮੈਡਮ ਘਰੋਂ ਕਿਵੇਂ ਤੁਰੇ ਹੂੰ ਆਵੇ ਇਹ ਆ ਸਰ ਜੋਗਾ ਸਿੰਘ ਨੇ ਮਾਰਿਆ ਪਹਿਲਾ ਤੁਣਕਾ ਉਹ ਘਰੇ ਬੈਠਿਆਂ ਹਰਮਨ ਮੈਡਮ ਨੂੰ ਆ ਗਈ ਚੁਣ ਚੁਣੀ ਤੇ ਆ ਹਰਮਨ ਮੈਡਮ ਦੇ ਕਦਮ ਆਪਣੇ ਆਪ ਤੁਰ ਪਏ ਆਪਣੀ ਸਕੂਟਰੀ ਵੱਲ ਆ ਮੈਡਮ ਨੇ ਪੋਲੇ ਜਿਹੇ ਅੰਗੂਠੇ ਨਾਲ ਮਾਰੀ ਹੈ ਸਕੂਟਰੀ ਨੂੰ ਸੈਲਫ ਪਰ ਢੀਠ ਸਕੂਟਰੀਆਂ ਨੇ ਮਾਸੂਮ ਸੈਲਫਾਂ ਨੂੰ ਕਿੱਥੇ ਮੰਨਦੀਆਂ ਨੇ ਇਹ ਨਹੀਂ ਮੰਨਦੀਆਂ ਇਹ ਤੇ ਫਿਰ ਮੈਡਮ ਹਰਮਨ ਨੇ ਸਰ ਜੋਗਾ ਸਿੰਘ ਨੂੰ ਯਾਦ ਕਰਕੇ ਆ ਮਾਰੀ ਹੈ ਸਕੂਟਰੀ ਦੀ ਕਿਹਾ ਹਾਏ ਓਏ ਸੁਣੀ ਕਿ ਨਹੀਂ ਕਰ ਕਰ ਆ ਮੈਡਮ ਨਿਕਲੀ ਘਰੋਂ ਬਾਲਿਆ ਭੋਲੀ ਵਿਹਲੀ ਨੂੰ ਮਗਰ ਆਵੇ ਹਵਾ ਦੇ ਬੁੱਲਿਆਂ ਦੇ ਨਾਲ ਗਾਉਂਦੀ ਪੈ ਗਈ ਸਕੂਲ ਦੇ ਰਾਹ ਵੇ ਮੈਨੂੰ ਖਿੱਚ ਲੈ ਵੈਰੀਆ ਖਿੱਚ ਲੈ ਚਬਾਰੇ ਵਿੱਚ ਬਾਹ ਫੜ ਕੇ ਵੇ ਮੈਨੂੰ ਖਿੱਚ ਲੈ ਮਾਸਟਰਾ ਮਾਸਟਰ ਜੀ ਸ਼ਿੰਦੀ ਮੈਨੂੰ ਤੂਸ ਤੂਸ ਕਹਿੰਦਾ ਹੋਰ ਸੌਰਿਆ ਤੈਨੂੰ ਮਲਾਈ ਚਾਪ ਕਵੇ ਚਪੇੜ ਨਾ ਖਾਲੀ ਮੇਰੇ ਕੋਲੋਂ ਦੌੜ ਜਾ ਤੂੰ ਆਲੋ ਲਾਂਗੀ ਹਰਮਨ ਮੈਡਮ ਹੁਣ ਤੂੰ ਖਾ ਲੈਣੀ ਮੇਰੇ ਕੋਲੋਂ ਅੰਨਾ ਹੋਇਆ ਉਹਨੂੰ ਪਤਾ ਲੱਗਿਆ ਤੈਨੂੰ ਨਹੀਂ ਪਤਾ ਲੱਗਾ ਹਰਮਨ ਮੈਡਮ ਲੰਘ ਗਈ ਮੈਂ ਕਰਾਂ ਮਾਸਟਰ ਜੀ ਨਜ਼ਾਰਾ ਹੀ ਅੰਨਾ ਆਉਂਦਾ ਸੀ ਮੇਰੀਆਂ ਦੇ ਆਪਣੀਆਂ ਅੱਖਾਂ ਬੰਦ ਹੋ ਗਈਆਂ ਦੇਖਾਂ ਇਸ਼ਕ 'ਚ ਅੰਨਾ ਮੈਂ ਹੋਇਆ ਫਿਰਨਾ ਤੇ ਅੰਨੀ ਇਹਨੇ ਪਾਈ ਇੱਕ ਛੱਡਾ ਤੇਰੇ ਖਾਨ ਉੱਤੇ ਗੁੱਡ ਮਾਰਨਿੰਗ ਗੁੱਡ ਮਾਰਨਿੰਗ ਬਈ ਗੁੱਡ ਮਾਰਨਿੰਗ ਗੁੱਡ ਮਾਰਨਿੰਗ ਮਾਸਟਰ ਜੀ ਗੁੱਡ ਮਾਰਨਿੰਗ ਜੀ ਅੱਜ ਬੱਚੇ ਜਮਾ ਪੂਰੇ ਆਏ ਨੇ ਦੁਨੀਆ ਦੇ ਤਾਂ ਪੂਰੇ ਹੀ ਆ ਜੀ ਬਸ ਆਪਣੇ ਦੋ ਤਿੰਨ ਹੋਣ ਵਾਲੇ ਰਹਿੰਦੇ ਆ ਹਾਂਜੀ ਮੇਰੇ ਕਹਿੰਦਾ ਮਤਲਬ ਵੀ ਦੋ ਤਿੰਨ ਹੀ ਘੱਟ ਲੱਗਦੇ ਮੈਨੂੰ ਬਾਕੀ ਤੇ ਕਲਾਸ ਪੂਰੀ ਲੱਗਣ ਡਈ ਹੈ ਹਾਂਜੀ ਚਾਹ ਮੰਗਵਾਵਾਂ ਸਰ ਨਾ ਨਾ ਦਫਾ ਕਰੋ ਚਾਹ ਨੂੰ ਮੈਂ ਤੁਹਾਡੇ ਵਾਸਤੇ ਤਾਜ਼ਾ ਬਿੱਲ ਦਾ ਜੂਸ ਕਢਾ ਕੇ ਲਿਆਂਦਾ ਹਾਂਜੀ ਪੜੋ ਤੁਸੀਂ ਆ ਲਿਆ ਵੀ ਆਈਟਮ ਪੇਸ਼ ਕਰ ਸੁਰੇਸ਼ ਕੁਮਾਰ ਰਾਜੂ ਜਾ ਕੇ ਭੋਲੀ ਮੈਡਮ ਨੂੰ ਬੁਲਾ ਕੇ ਲਿਆ ਜੂਸ ਪੀ ਲੂਗੀ ਨਹੀਂ ਨਹੀਂ ਭੋਲੀ ਮੈਡਮ ਨੇ ਕੀ ਕਰਨਾ ਦੱਸੋ ਪੱਕੀ ਵੇਲੇ ਦਾ ਜੂਸ ਹੈ ਤੇ ਕੱਚੇ ਸਟਾਫ ਨੂੰ ਜ਼ਰੂਰ ਪਿਆਉਣਾ ਦੱਸੋ ਕੋਈ ਨਾ ਪੀ ਲੂਗੀ ਉਹ ਕੈਰੀਆਂ ਚ ਨਾ ਲੰਘ ਮੈਂ ਲੱਪੜ ਮਾਰਨਾ ਆਣ ਕੇ ਤੇਰੇ ਬਾਹਰ ਦੀ ਲੰਘ ਮਾਸਟਰ ਜੀ ਪਿਆਰ ਨਾਲ ਤੇ ਕਿਸੇ ਵੀ ਬੰਦੇ ਨੂੰ ਵਸਟ ਕਰ ਲੋ ਅੱਛਾ ਜੀ ਅਸੀਂ ਤੇ ਆਪ ਜਾਣਦੇ ਆ ਸਾਨੂੰ ਕੋਈ ਪਿਆਰ ਨਾਲ ਵਸਟ ਕਰ ਲੇ ਸਾਡਾ ਵਸ ਹੀ ਨਹੀਂ ਚੱਲਦਾ ਤੇ ਹਾਂਜੀ ਸਰ ਮੈਂ ਕਿਹਾ ਜੂਸ ਆ ਗਿਆ ਤੇ ਤੁਸੀਂ ਪੀਓ ਸਤਿ ਸ਼੍ਰੀ ਅਕਾਲ ਮਾਸਟਰ ਜੀ ਆ ਜੂਸ ਮਿਲਦਾ ਆ ਹਾਂਜੀ ਵੈਸੇ ਬਾਜ਼ਾਰੋਂ ਵੀ ਮਿਲਦਾ ਆ ਤਾਜ਼ਾ ਕਢਵਾਇਆ ਲੱਗਦਾ ਪੀਓ ਮਾਸਟਰ ਜੀ ਮਾੜਾ ਜਿਹਾ ਨਿੰਬੂ ਪਵਾ ਦਿੰਦੇ ਵੀ ਬਹੁਤ ਸਾਹਮਣੇ ਬੂਟੇ ਲੱਗੇ ਆ ਨਿੰਬੂਆਂ ਦੇ ਜਿਹੜੇ ਸਾਈਜ਼ ਦਾ ਚਾਹੀਦਾ ਜਾ ਕੇ ਤੋੜ ਲਿਆ ਉਥੋਂ ਉਹ ਨਿੰਬੂ ਉਹ ਤਾਂ ਜੀ ਕੱਚੇ ਨੇ ਤੇ ਤੂੰ ਵੀ ਪੱਕੀ ਨਹੀਂ ਹੋਈ ਅਜੇ ਵੈਸੇ ਦੋ ਪਰਮਾਨੈਂਟ ਬੰਦੇ ਜਦੋਂ ਗੱਲ ਕਰ ਰਹੇ ਹੋ ਨਾ ਤੇ ਟੈਂਪਰੇਰੀ ਬੰਦਾ ਵਿੱਚ ਬੋਲਦਾ ਵੈਸੇ ਹੀ ਬੁਰਾ ਲੱਗਦਾ ਤੁਸੀਂ ਪੀਓ ਜੀ ਚਲੋ ਛਕੋ ਤੁਸੀਂ ਉਹ ਜਦਾ ਸਿੰਘ ਨਾ ਫਸਾਇਆ ਕਰੋ ਭੋਲੀ ਨਾ ਸਰਪੰਚਣੀ ਦੀ ਪੋਤਰੀ ਆਹੋ ਆਊਗੀ ਸਰਪੰਚਣੀ ਦੀ ਪੋਤਰੀ ਅਸੀਂ ਵੀ ਸਰਕਾਰੀ ਮੁਲਾਜ਼ਮ ਆ ਸਾਡੇ ਅੱਗੇ ਕਿਹੜਾ ਖੰਗ ਜੂ ਬਿਹਾਰ ਮੇ ਸਰਕਾਰ ਬਦਲੀ ਲੋਗੋ ਕੋ ਅਰਥ ਵਿਵਸਥਾ ਮੇ ਸੁਧਾਰ ਕੀ ਉਮੀਦ ਅੱਛਾ ਤੋ ਪੰਜਾਬ ਕੀ ਅਰਥ ਵਿਵਸਥਾ ਕਾ ਕੀ ਹਾਲ ਚਾਲ ਹੈ ਭਾਈ ਪਟਵਾਰ ਖਾਨਾ ਕਿਧਰ ਆ ਬਤਾਤਾ ਹੂੰ ਇਸ ਫਿਰਨੀ ਕੋ ਟਾਪ ਕੇ ਨਾ ਸੜਕ ਕੇ ਖੱਬੇ ਪਾਸੇ ਇੱਕ ਟਾਲੀ ਹੈ ਉਹ ਬੰਦੇ ਦਾ ਪੁੱਤ ਬਣ ਕੇ ਪੰਜਾਬੀ ਚ ਦੱਸ ਨਾ ਅਸੀਂ ਬੰਗਲਾਦੇਸ਼ ਤੋਂ ਆਏ ਨਾਲੇ ਭਈਆ ਉਹ ਆ ਅਸੀਂ ਨਹੀਂ ਉਹ ਯਾਰ ਜਿਵੇਂ ਸਿਆਣੇ ਕਹਿੰਦੇ ਨੇ ਨਾ ਪਟਵਾਰੀ ਤੇ ਬਿਮਾਰੀ ਤੋਂ ਰੱਬ ਬਚਾਵੇ ਕਦੇ ਕਦੇ ਤਾਂ ਧਰਮ ਨਾ ਮੇਰਾ ਜੀ ਆਇਆ ਕਰਦਾ ਬਈ ਪਟਵਾਰੀਆਂ ਨੂੰ ਤੜੋਂ ਫੜ ਕੇ ਛੱਪੜ ਚ ਡੋਬ ਡੋਬ ਮਾਰਦੇ ਯਾਰ ਪੈਸਾ ਲੈ ਬਿਨਾਂ ਕੁਰਸੀ ਤੋਂ ਲੱਗ ਸਕਦਾ ਹੀ ਨਹੀਂ ਕਰਦੇ ਉਹ ਤੋਂ ਬਾਹਰ ਹੋ ਅਸੀਂ ਆਪੇ ਲੱਭ ਲਾਂਗੇ ਨਾ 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 ਹੁਣ ਕਿਹੜਾ ਮੈਂ ਹਿੰਦੀ ਬੋਲਦਾ ਮੇਰੇ ਸੁਣ ਕੇ ਜਾਇਓ ਤੁਹਾਡਾ ਕੰਮ ਭਾਈ ਸਾਹਿਬ ਬਣੇ ਨਾ ਬਣੇ ਮੇਰਾ ਕੰਮ ਜ਼ਰੂਰ ਬਣਾ ਕੇ ਆਇਓ ਪਟਵਾਰ ਖਾਨੇ ਦੀ ਕੰਧ ਤੇ ਗੰਦੀਆਂ ਗੰਦੀਆਂ ਗਾਲਾਂ ਲਿਖ ਕੇ ਆਇਓ ਆ ਚੱਕੋ ਕੋਲਾ ਗੰਦੀਆਂ ਗੰਦੀਆਂ ਗਾਲਾਂ ਲਿਖਣ ਦੀ ਕੀ ਲੋੜ ਆ ਸਾਹਮਣੇ ਤਾਂ ਬੈਠਿਆ ਕੱਢ ਦੇ ਸ਼ਾਬਾਸ਼ ਸ਼ਾਬਾਸ਼ ਕੱਢ ਕੱਢ ਕੱਢ
ਉਹ ਮੂਰਖਾ ਇਹੀ ਨੇ ਪਟਵਾਰੀ ਸਾਹਿਬ। ਹਮ ਕਦੇ ਪਹਿਲਾਂ ਮਿਲੇ ਨਹੀਂ ਥੇ ਨਾ ਜੀ। ਸਾਲਾ ਤੂੰ ਅਸਤਾ ਦਾ, ਇਹ ਪਟਵਾਰੀ ਸਾਹਿਬ ਜੀ ਨੇ, ਇਹਨਾਂ ਦਾ ਮੁਕਾਬਲਾ ਡੀਟੀਓ ਨਹੀਂ ਕਰਦਾ। ਦੁੱਧ ਚ ਝੰਜਰ ਵੱਟਾ ਹੋ ਜਾਂਦਾ ਠੰਡਾ ਠੰਡਾ। ਠੰਡੇ ਠੰਡੇ ਦੀ ਕੀ ਲੋੜ ਆ, ਤੱਤੀਆਂ ਤੱਤੀਆਂ ਦਾ ਛਕਾ ਕੇ ਹਟਿਆ ਹੁਣ। ਇੱਕ ਹਿਸਾਬ ਤਾਂ ਤੇਰਾ ਮੈਂ ਲਾ ਲਿਆ ਕਿ ਪਿੰਡ ਦਾ ਸਭ ਤੋਂ ਬੜਾ ਨੰਗ ਤੂੰ ਹੈ। ਜੇ ਤੇਰੇ ਨੌ ਮਿੱਤਰਾ ਮਰਲਾ ਵੀ ਹੁੰਦਾ ਨਾ ਤਾਂ ਘੱਟੋ ਘੱਟ ਪਟਵਾਰੀ ਨਾਲ ਆਏ ਤਾਂ ਨਹੀਂ ਗੱਲ ਕਰਦਾ ਸੀ। ਚਲੋ ਖੇਲੋ ਬਾਪੂ, ਖੇਲੋ ਖੇਲੋ ਚਲੋ। ਉਹ ਪਟਵਾਰੀ ਸਾਹਿਬ ਜੀ ਨਾ ਜਾ ਕੇ ਛੱਡਿਆਉਂਦਾ, ਸੋ ਕਤੀੜ ਤੁਰੀ ਫਿਰਦੀ ਹੈ। ਪਰ ਇਹ ਤਾਂ ਕਾਰਜ ਆ, ਜ਼ਿੰਮੇਵਾਰੀ ਵੀ ਕੋਈ ਚੀਜ਼ ਆ। ਲੈ ਵੀ ਪਟਵਾਰੀਆ, ਚੁਣ ਲਾ ਫਿਰ। ਕੰਧ ਤੇਰੀ ਚੁਆਇਸ ਦੀ ਤੇ ਗਾਲਾਂ ਮੇਰੀ ਚੁਆਇਸ ਦੀਆਂ। ਚੁਆਇਸ, ਸ਼ਾਬਾਸ਼, ਆਈਲੈਟਸ ਕਰੂਗਾ ਇਹ। ਲੈ ਵੀ, ਬਣ ਗਿਆ ਤੇਰਾ ਯਾਰ ਕਾਨੂੰਗੋ ਤੋਂ ਪਟਵਾਰੀ। ਵੈਸੇ ਨਾ ਜਨਾਨੀਆਂ ਮਗਰ ਲੱਗ ਕੇ ਇਹੋ ਜਿਹੇ ਫੈਸਲੇ ਲੈਣੇ ਨਹੀਂ ਚਾਹੀਦੇ, ਊਂ ਹੀ ਨਾ ਫੜੇ ਜਾਈਏ। ਹਾਂਜੀ ਦੱਸੋ, ਇਹ ਨੇ ਨਵੇਂ ਪਟਵਾਰੀ ਜਸਪਾਲ ਸਿੰਘ ਜੀ। ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜਨਾਬ, ਮੈਂ ਚਰਨ ਸਿੰਘ। ਮਹਿਕਮੇ ਵੱਲੋਂ ਚਿੱਠੀ ਆ ਗਈ ਸੀ ਕਿ ਤੁਸੀਂ ਆਉਣਾ। ਆਓ ਜਨਾਬ, ਤੁਹਾਡਾ ਦਫ਼ਤਰ ਦਿਖਾ ਦਿਆਂ। ਤੁਹਾਡਾ ਦਫ਼ਤਰ ਐਂ ਟਿਚਨ ਕਰਾਤਾ ਸੀਗਾ ਜੀ, ਬਸ ਆ ਪੱਖਾ ਥੋੜ੍ਹਾ ਹੜ ਕੇ ਚੱਲਦਾ, ਐਸੀ ਸਿਰ 'ਤੇ ਨਾ ਡਿੱਗ ਪਏ, ਇਸ ਲਈ ਤਾਰਾਂ ਕਢਵਾਤੀਆਂ। ਪਰ ਮੈਂ ਤੜਕੀ ਬੰਦਾ ਬੁਲਾ ਕੇ ਠੀਕ ਕਰਾ ਦੂੰਗਾ ਜੀ। ਯਾਰ ਪਟਵਾਰੀ ਦੇ ਦਫ਼ਤਰ 'ਚ ਫੋਨ ਨਹੀਂ ਹੁੰਦਾ? ਨਹੀਂ ਜੀ, ਇੱਥੇ ਫੋਨ ਨਹੀਂ ਹੁੰਦਾ ਜੀ। ਹੋਰ ਸੇਵਾ ਦੱਸੋ ਜਨਾਬ, ਚਾਹ ਪੀਓਗੇ? ਆਹੋ, ਚਾਹ ਬਣਵਾ ਲਾ। ਯਾਰ ਪਕੌੜੇ ਬਣਵਾ ਲਈ ਨਾਲ ਗੋਭੀ ਵਾਲੇ। ਠੀਕ ਹੈ ਜੀ, ਕੱਚੀ ਰੱਖੀ ਨਾਲੇ ਥੋੜ੍ਹੇ ਜਿਹੇ। ਪਟਵਾਰੀਆ, ਗੁਲਗੁਲੇ ਨਹੀਂ ਛਕੇਗਾ? ਉਹ ਯਾਰ ਗੁਲਗੁਲੇ ਤਾਂ ਖਾ ਲਾਂਗੇ, ਪਰ ਪਹਿਲਾਂ ਜਿਹਨੂੰ ਦੇਖਣਾ ਆ ਉਹਨੂੰ ਤਾਂ ਦੇਖ ਲਈਏ। ਚਲੋ ਆ ਜਾ ਇੱਧਰ। ਆ ਮੇਰੀ ਵਿੱਦਿਆ ਤਾਂ ਇਹੀ ਕਹਿੰਦੀ ਆ। ਯਾਰ ਕੰਧ ਬੜੀ ਉੱਚੀ ਆ। ਲੈ ਵੀ ਪਟਵਾਰੀਆ, ਮੈਨੂੰ ਤਾਂ ਲੱਗਦਾ ਰੱਬ ਨੇ ਸੁਣ ਲਈ ਤੇਰੀ। ਮੈਨੂੰ ਲੱਗਦਾ ਮੇਰੇ ਤੋਂ ਪਹਿਲਾਂ ਵੀ ਕਿਸੇ ਦੀ ਸੁਣੀ ਹੋਈ ਸੀ। ਓਏ ਹੋਏ ਹੋਏ ਹੋਏ, ਉਹ ਇਹੋ ਜਿਹੀ ਮਲਿਕਾ ਹੁਸਨ ਲਈ ਜੇ ਫੜੇ ਵੀ ਜਾਈਏ ਤਾਂ ਕਿੱਡੀ ਗੱਲ ਆ। ਯਾਰ ਭਰਜਾਈ ਤਾਂ ਉਦਣ ਨਾਲੋਂ ਵੀ ਸੋਹਣੀ ਲੱਗੀ ਜਾਂਦੀ। ਪਿੱਛੇ ਹੋ, ਕੋਈ ਤਾਂ ਭੋਲੀ ਆ ਯਾਰ। ਤੇਰੀ ਭਰਜਾਈ ਆ। ਤੇਰੀ ਭਰਜਾਈ ਕਿੱਥੇ ਆ ਫਿਰ? ਕੀ ਕਹਿੰਦਾ ਤੂੰ? ਕਹਿਣਾ ਤਾਂ ਕੀ ਹੈ ਬੇਬੇ ਜੀ, ਦਰਅਸਲ ਜਮਾਨਾ ਨਹੀਂ ਜਾਏਗਾ ਕੁੜੀਆਂ ਘਰੋਂ ਬਾਹਰ ਕੱਲਣ ਦਾ। ਮੈਂ ਕਹਿੰਦਾ ਟੱਠੇ ਖੂਹ ਚ ਪਈਆਂ ਨੌਕਰੀਆਂ, ਆਪਣੀਆਂ ਕੁੜੀਆਂ ਤੇ ਘਰੇ ਚੰਗੀਆਂ ਬਸ। ਕਾਹਤੋਂ ਵੇ, ਆ ਕੀ ਕਹੀ ਜਾਂਦਾ ਤੂੰ? ਕੀ ਦੱਸੀਏ ਹੁਣ, ਵੇਖੋ ਮੈਂ ਗੱਲ ਕਰਨਾ ਆਪਣੀ ਭੋਲੀ ਦੀ। ਵੇਖੋ ਮੇਰੀਆਂ ਤੇ ਨਿੱਕੀਆਂ ਭੈਣਾਂ ਅਰਗੀ ਏ, ਪਰ ਜਮਾਨੇ ਦੀ ਅੱਖ ਬੜੀ ਮੈਲੀ ਏ ਭੈਣੇ, ਕੀ ਦੱਸੀਏ। ਮਜ਼ਾਰ ਹੈ ਪਿੰਡ 'ਚ ਕੋਈ ਮੇਰੀ ਪੋਤੀ ਕਨੀ ਝਾਕ ਵੀ ਜਾਵੇ? ਕੀ ਦੱਸੀਏ ਹੁਣ, ਆਉਂਦੇ ਨਾ ਵੀ ਟੱਕੀ ਰਿੱਝੇ ਤੇ ਕੋਈ ਨਾ ਬੁੱਝੇ। ਪਟਵਾਰੀ ਨੀ ਆਇਆ ਜਿਹੜਾ ਪਟਵਾਰ ਖਾਨੇ 'ਚ ਨਵਾਂ ਬੁਰਛਾ ਜਿਹਾ ਗੋਲ ਮੁੱਛਾਂ ਵਾਲਾ, ਮਾੜੀ ਅੱਖ ਰੱਖਦਾ ਆਪਣੀ ਭੋਲੀ ਤੇ, ਚਿੱਠੀਆਂ ਲਿਖ ਲਿਖ ਕੱਲਦਾ ਜੇ ਉਹਨੂੰ। ਇਹ ਤੇ ਕੁਦਰਤੀ ਇੱਕ ਚਿੱਠੀ ਮੇਰੇ ਹੱਥ ਲੱਗ ਗਈ ਤੇ ਮੈਂ ਸਿੱਧਾ ਹੀ ਲੈ ਕੇ ਤੁਹਾਡੇ ਕੋਲ ਆ ਗਿਆ। ਪਿੰਡ 'ਚ ਨਹੀਂ ਕਿਸੇ ਨਾਲ ਗੱਲ ਕੀਤੀ ਮੈਂ, ਆਪੇ ਪੜ੍ਹ ਲਓ ਤੁਸੀਂ। ਆਉਂਦੇ ਆ ਨਾ ਭਾਈ ਹੱਥ ਕੰਗਣ ਕੁਆਰ ਸੀ ਕਿਹਾ ਤੇ ਸਾਰਾ ਤੁਹਾਡੇ ਸਾਹਮਣੇ ਹੀ ਆ ਨਾ ਕੱਚਾ ਚਿੱਠਾ। ਸਾਨੂੰ ਤਾਂ ਜਦੋਂ ਪਤਾ ਲੱਗਿਆ ਬਈ ਤੁਸੀਂ ਪਟਵਾਰੀ ਲੱਗ ਗਏ ਹੋ, ਅਸੀਂ ਸੋਚਿਆ ਚਲੋ ਜਾ ਕੇ ਵਧਾਈ ਦੇ ਆਈਏ। ਹਾਂਜੀ, ਬਾਕੀ ਕਾਕਾ ਜੀ ਗੱਲ ਤਾਂ ਦੇਖੋ ਟਾਈਮ ਟਾਈਮ ਦੀ ਹੁੰਦੀ ਹੈ। ਸਾਡੇ ਟੱਬਰ ਤੋਂ ਭਾਈ ਗਲਤੀ ਤਾਂ ਬਹੁਤ ਵੱਡੀ ਹੋਈ ਹੈ ਜਿਹਦੀ ਅਸੀਂ ਤੁਹਾਤੋਂ ਮਾਫ਼ੀ ਮੰਗਣ ਆਏ ਹਾਂ। ਬਈ ਬੋਲ,
पुछ लो अपने डैडी जी नू जे रिश्ते दी गल अगे तोरनी है तो लै भाई जे तोरन दा की मतलब होया गल तां अगे तोरनी तोरनी है तुसी फिकर ना करो काका जी तुहाडे डैडी जी नाल गल असीं तोड़दे नी कुड़िए दुध ना ले आई मास्टर जान ही लग्या सुन दे अमरसरिया जे तेरी गल होई सच्ची तां पटवारी है नहीं जे होई झूठी तो तू है नहीं झूठी कानू जी ए हुण इहदे छेत्र पैणे जे तां मैं दसां ए तां हुण पंचायत ही फैसला करूगी ए ते है बस मैं तां इन्नी गल कहनी चाहुंदा जी के चिट्ठी भोली लई लिखी गई उस मुद्दे ते भी आउणे तू बस इन्ना दस भी लिखाई तेरी आ हाँ जी लिखी मेरी है जी आ चक मौके ही गल बेबे जी जसपाल वीरे नूं तां मैं वीरा कहनी आ नाले इन्हां दा व्याह तां हरमन नाल होण वाला है हाँ जी हाँ जी जी ए जसपाल होना नूं फसाउण दी कोई चाल आ तुसीं चुप करो कुड़ियो पंचायत दे फैसलां च कुड़ियां नहीं बोलदियां हुंदियां चुप कर जा पुत तू ना बोल कर गया फिर यार मार इत्थे रखिया सी तैनूं इत्थे बाकी गल्लां दीआं गल्लां बैटर ला मेरी यार तू ना मेरे तो जुत्तियां खाली बंदियां को खड़ जा नाले बेल्ट मेरी है क्यों भाई ए गल सही है कि थोड़ी कुड़ी दे व्याह दी गल इस मुंडे नाल चल रही है हाँ जी ताई जी गल तां चलदी है जी पर ए मुंडा एड्डी वड्डी गलती नहीं कर सकदा एड्डे उच्चे खानदान दा है ते लो जी वड्डे खानदान वाले इहो जिहियां करतूतां करदे हुंदे ने गरीब बंदा ते अपनी वोटी वल देखण लगा 100 वारी सोचदा भी देखांगे ना ਇਸੇ ਖਾਨਦਾਨ ਦੀਆਂ ਸਿਫਤਾਂ ਕਰਦਾ ਸਨ ਲੈ ਚੜ੍ਹਦਾ ਚੰਦ ਯਾਰ ਵਿਚਾਰ ਨਾਲ ਹੀ ਗੱਲ ਹੈ ਬਈ ਹਲੇ ਤਾਂ ਇਹ ਸਰਪੰਚਨੀ ਦੀ ਪੋਤੀ ਹੈ ਜੇ ਹੋਰ ਕਰਦੀ ਹੁੰਦੀ ਪਤਾ ਨਹੀਂ ਇਹਨੇ ਕੀ ਕੁਛ ਕਰ ਦੇਣਾ ਸੀ ਪੱਕੀ ਗੱਲ ਹੈ ਤਾਂ ਮੁੱਦਾ ਉੱਠ ਖੜਾ ਜੇ ਵਿਚਾਰੀ ਹੈ ਕਿਤੇ ਗਰੀਬ ਕਰਦੀ ਹੁੰਦੀ ਤਾਂ ਪਾਪੀ ਪਤਾ ਨਹੀਂ ਕੀ ਕੁਛ ਕਰਦਾ ਉਹਦੇ ਨਾਲ ਵੇਖੋ ਜੀ ਮੈਂ ਬੇਨਤੀ ਕਰਾਂਗਾ ਕਸੂਰਵਾਰ ਨੂੰ ਸਜ਼ਾ ਮਿਲਣੀ ਚਾਹੀਦੀ ਆ ਫਿਰ ਭਾਵੇਂ ਉਹ ਪਟਵਾਰੀ ਕਿਉਂ ਨਾ ਹੋਵੇ ਹਾਂ ਤੂੰ ਦੱਸਦੇ ਉਹਨਾਂ ਨੂੰ ਆਹੀ ਗੱਲ ਹੈ ਸਜ਼ਾ ਤਾਂ ਮਿਲੂਗੀ ਜ਼ਰੂਰ ਮਿਲੂਗੀ ਜੀ ਆ ਬੱਚਾ ਕੁਛ ਕਹਿਣਾ ਚਾਹੁੰਦਾ ਕੋਈ ਫੈਸਲਾ ਲੈਣ ਤੋਂ ਪਹਿਲਾਂ ਇਹਦੀ ਗੱਲ ਜ਼ਰੂਰ ਸੁਣ ਲਓ ਬੋਲ ਪੁੱਤ ਆ ਮਾਟਰ ਜੀ ਨੇ ਜਦੋਂ ਸਾਨੂੰ ਕੁੱਟਣਾ ਜਾ ਕੰਨ ਫੜਾਉਣੇ ਹੋਣ ਨਾ ਇਹ ਆਪਣੇ ਸੱਜੇ ਹੱਥ ਦੀ ਚੀਚੀ ਦੇ ਨਾਂ ਨਾਲ ਅੱਖਰ ਰਗੜ ਕੇ ਗਲਤ ਅੱਖਰ ਲਿਖ ਦਿੰਦੇ ਨੇ ਅਜੇ ਵੀ ਦੇਖ ਲਓ ਇਹਨਾਂ ਦੀ ਸੱਜੇ ਹੱਥ ਦੀ ਚੀਚੀ ਦਾ ਨਾਂ ਵਧਿਆ ਆਇਆ ਹੈ ਮਖਵਾਸ ਕਰ ਜਾ ਦੇ ਹਾਂਜੀ दरअसल मेरी हाथ जोड़ के बेनती है जी कि मेरी ना सज्जे हाथ दी चीची बहुत बदतमीज है ये तो जदों जी करदा किते ना किते को खुरचन लग पैंदी है ते मैनू फिर उत्ते कुछ ना कुछ लिखना पै जांदा वेखो मैं पूरी पंचायत कोलों अपनी चीची की तरफ माफी मांगना जी बकवास कर मास्टर जे भूल के भी इस बेड़े च पैर पाए ना मैं तेरे गिट्टे छांग दूंगी नहीं वेखो जी मैं सरकारी स्कूल मास्टर हां ते स्कूल ते मेनू आना पैना मैं टेलीफोन ते थोड़ा बच्चे पढ़ा सकना ठीक है स्कूल की आई पिंड च ना आई अब वेखो पंचायत सरकारी मामले च दखल बिल्कुल नहीं दे सकती स्कूल ते मैं आवांगा जी फिर स्कूल च पैर धरी पिंड च पैर ना धरी ओ जी ना कर अच्छा ए फैसला फिर मतलब आज तो लागू हो गया जी आज तो नहीं हुणे तो अब बस हां जी हां जी मैं चला मेरा मोटरसाइकिल तक मैं चलया जी पीछे हो जा यार भी रास नहीं खड़े हो जा हां कर फैसला बहुत बढ़िया कीता सारे पिंड वाले सुन लो ए बंदा पिंड दी जूझ नहीं बोटा चाहिंदा ਹਾਂਜੀ ਅਸੂਲ ਤੇ ਫਿਰ ਅਸੂਲ ਹੀ ਹੁੰਦੇ ਆ ਨਾ
ਮਾਟਰ ਜੀ ਲਾਂਘਾ ਉਹ ਤੂੰ ਹੀ ਆ ਜਾ ਭਰਾਵਾ ਇੱਥੋਂ ਤਰਖੇੜੀ ਪਿੰਡ ਦੀ ਜੂਹ ਸ਼ੁਰੂ ਹੁੰਦੀ ਹੈ ਕਿਤੇ ਉੱਥੇ ਜਾ ਕੇ ਮੇਰਾ ਪੈਰ ਲੱਗ ਗਿਆ ਤੇ ਹੋਰ ਨਾ ਕਿਤੇ ਗਾਟਾ ਹੀ ਲਾ ਦੇਣ ਮਾਸਟਰ ਹੋਣਾ ਦਾ ਪਿੱਛੇ ਹੋ ਜਾ ਆ ਜਾ ਚਲੋ ਆਦੀ ਹੋ ਗਈ ਯਾਰ ਵੈ ਕਿੱਥੇ ਪਿੰਡ ਵਾਲੇ ਤੇ ਮੈਂ ਨਹੀਂ ਪੈਰ ਲੱਗਣ ਦਿੰਦਾ ਹੁੰਦਾ ਤੇ ਕਿੱਥੇ ਪਿੰਡ ਵਾਲੇ ਮੇਰੇ ਪੈਰ ਚਕਾ ਛੜੇ ਪਰ ਮਾਸਟਰ ਜੀ 500 ਰੁਪਇਆ ਥੋੜਾ ਨਹੀਂ ਮੈਂ ਤੇਰੇ ਕੰਨਾਂ ਤੇ ਛੱਡਣੀ ਆ ਤੇਰੇ ਤੈਨੂੰ ਦੱਸਾਂ ਹਾਂ ਤੇਰੇ ਵਰਗੇ ਨੂੰ ਤੇ ਮੈਂ ਮੋਟਰਸਾਈਕਲ ਧੋਣ ਨੂੰ ਨਾ ਦਾਂ ਤੈਨੂੰ ਚਲਾਉਣ ਨੂੰ ਦੇਤਾ ਮੈਂ ਹਾਂ ਕੰਮ ਹੀ ਕੀ ਹੈ ਤੇਰਾ ਬਸ ਇਹੋ ਹੀ ਨਾ ਵੀ ਮੇਰੇ ਪੈਰ ਨਹੀਂ ਪੁੰਜੇ ਲੱਗਣ ਦੇਣੇ ਉਹ ਪਰ ਸਕੂਲ ਕੌਣ ਖੋਲੂਗਾ ਛਾਪਾ ਪੈ ਗਿਆ ਨਾ ਮੇਰੀ ਨੌਕਰੀ ਗਈ ਕਿਤੇ ਨਹੀਂ ਜਾਂਦੀ ਨੌਕਰੀ ਤੇਰੀ ਦਿਓ ਘਰ ਸਵੇਰੇ 3 ਕਿਲੋ ਦੁੱਧ ਪਾ ਕੇ ਆਉਣਾ ਮੈਂ ਤੋਕੜ ਮਹੀਂ ਦਾ ਉਹ ਵੀ ਮੁਫਤ ਠੀਕ ਹੈ ਮਾਸਟਰ ਜੀ ਤੇ ਕਿਲੋ ਕੁ ਦੁੱਧ ਮੇਰਾ ਵੀ ਪਾ ਦਿਓ ਚਲ ਅਸੀਂ ਕਿਲੋ ਪਾਣੀ ਹੋਰ ਪਾ ਛੜਿਆ ਕਰਾਂਗੇ ਇਹਦੇ 'ਚ ਉਹ ਕਿਲੋ ਤੇਰਾ ਪੱਕਾ ਮਾਸਟਰ ਜੀ ਬਿੱਟੂ ਦਾ ਫੈਸਲਾ ਮੈਂ ਕਰਾਇਆ ਜ਼ਿੰਮੇਵਾਰੀ ਲੈਣੀ ਪੈਂਦੀ ਹੈ ਯਾਰ ਫਿਰ ਵੀ ਮੋਤਵਾਰ ਬੰਦਾ ਕੀ ਹਾਲ ਆ ਲਾਲਾ ਵਧੀਆ ਮਾਟਰਾ ਕਿਉਂ ਔਖਾ ਹੋ ਜਾਣਾ ਥੱਲੇ ਪੈਰ ਲਾ ਲਾ ਗੰਡਾਸਾ ਭਾਂ ਕਿਤੇ ਦੇ ਪਰ ਜਾਊ ਦਲਤਾ ਓ ਤੂੰ ਦੋਨੋਂ ਕਿਤੇ ਜੋੜ ਕੇ ਮਾਰੀ ਇਹ ਤਾਂ ਜਾਊਗਾ ਗਜਾ ਨੂੰ ਚੀਰਦਾ ਉਹ ਹੀ ਰਿਆ ਓ ਲਾਂਤਾ ਤੇਰੇ ਤੂੰ ਵੀ ਪਿੰਡ ਵਾਲੇ ਨਾਲ ਰਲ ਗਿਆ ਮਾਟਰ ਜੀ ਯਾਰੀ ਆਪਣੀ ਜਗ੍ਹਾ ਪਿੰਡ ਦੀ ਜ਼ਿੰਮੇਵਾਰੀ ਆਪਣੀ ਜਗ੍ਹਾ ਹੀਰਾ ਸਿਓ ਤਾਂ ਪਿੰਡ ਦੇ ਨਾਲ ਕੋਈ ਨਾ ਸਾਨੂੰ ਵੀ ਲੋੜ ਨਹੀਂ ਪੈਰ ਥੱਲੇ ਲਾਉਣ ਦੀ ਅਸੀਂ ਡਰਾਈਵਰ ਰੱਖ ਲਿਆ ਓ ਮਾਸਟਰਾ ਤੇਰੇ ਦੁੱਧ 'ਚ ਅੱਜ ਕੱਲ੍ਹ ਫੈਟ ਬਹੁਤ ਘੱਟ ਆਉਂਦੀ ਹੈ ਦੌਲਤ ਰਾਮਾ ਤੇਰੇ 'ਚ ਫੈਟ ਬੜੀ ਵਿੱਚ ਬਹਿ ਜਾ ਕਰ ਦੁੱਧ ਦੇ ਓ ਮਾਸਟਰ ਜੀ ਆ ਗਏ ਮਾਸਟਰ ਜੀ ਉਤਰੋ ਨਿਊਰੀਆ ਉਹ ਦੇਖ ਮਾਸਟਰ ਜੀ ਮਾਸਟਰ ਜੀ ਇਹ ਬਾਂਦਰ ਜੇ ਮੇਰੇ ਵੱਲ ਵੇਖ ਕੇ ਸੰਦੇ ਘਟਾਡੇ ਵੱਲ ਪਤਾ ਨਹੀਂ ਯਾਰ ਕੁੜੀ ਸੌਰੀ ਗਈ ਤੇ ਗਈ ਇੱਜ਼ਤ ਵੀ ਗਈ ਓਏ ਓ ਤੂੰ ਸੇ ਆ ਖੁੱਤੀ ਤੂੰ ਪੱਟੀ ਆ ਤੂੰ ਪੱਟੀ ਆ ਹੀਰਿਆ ਮੈਂ ਸੁਣਿਆ ਸੋਮਵਾਰ ਨੂੰ ਜੈਲ ਆ ਰਿਹਾ ਆਹੋ ਸੋਮਵਾਰ ਛੁੱਟੀ ਮਿਲਣੀ ਉਹਨੂੰ ਤਾਂ ਹੀ ਤਾਂ ਸਾਰੇ ਪਿੰਡ ਦੇ ਸਾਹ ਸੁੱਕੇ ਪਏ ਆ ਦੌਲਤਾ ਮਹਾਰਾਜ ਮਿਹਰ ਕਰੇ ਐਤਕੀ ਜੈਲੇ ਦੀ ਛੁੱਟੀ ਸੁੱਕੀ ਚਾਂਦੀ ਬੀਤ ਜੇ ਸੂਰ ਦਾ ਹਾਡੀ ਗਾਲ ਕੱਢ ਕੇ ਗੱਲ ਸ਼ੁਰੂ ਕਰਦਾ ਤੇ ਗੋਲੀ ਮਾਰ ਕੇ ਮੁਕਾਉਂਦਾ ਆਹੋ ਕੱਲੀ ਸਰਪੰਚ ਨਹੀਂ ਦੀ ਜੇ ਮੰਨਦਾ ਦੌਲਤ ਕਿਸੇ ਤੋਂ ਨਹੀਂ ਡਰਦਾ ਪਿੰਡ ਲੋਕ ਥਰ ਥਰ ਕੰਬਦੇ ਐਲਕੋਹਲ ਕੰਜ਼ੰਪਸ਼ਨ ਇਜ਼ ਇੰਜੂਰੀਅਸ ਟੂ ਹੈਲਥ ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ ਚਾਚੀ ਕਰ ਰਹੀ ਆ ਆ ਜਾ ਜੈਲਿਆ ਅੰਦਰ ਹੀ ਆ ਮੈਂ ਕਿਹਾ ਚਾਚੀ ਨੂੰ ਮਿਲ ਆਈਏ ਆ ਜਾ ਚਾਚੀ ਮੱਥਾ ਟੇਕਦਾ ਜਿਉਂਦਾ ਰਹਿ ਭਾਈ ਮੱਥਾ ਟੇਕਦਾ ਪੁੱਤ ਅੰਦਰ ਜਾ ਨਾ ਕੁੜੀਏ ਮੇਰੇ ਤੋਂ ਡਰਨ ਦੀ ਲੋੜ ਨਹੀਂ ਤੂੰ ਮੇਰੀ ਧੀ ਤੇ ਮੈਂ ਤੇਰਾ ਭਾਈ ਬਾਕੀ ਸਾਰੇ ਪਿੰਡ ਦਾ ਜਵਾਈ ਓਏ ਮੁੰਡਿਓ ਹਾਂ ਬਾਈ ਇਹ ਆਪਣੀ ਭੈਣ ਹੈ ਠੀਕ ਹੈ ਬਾਈ ਬਾਈ ਜਾ ਪੁੱਤ ਬੇ ਜੈਲਿਆ ਹਾਂ
तेरी सजा पूरी होगी? ना चाची, 3-4 साल रहंदे ने। अच्छा, ये तो 15 दिन दी छुट्टी ते आया। अच्छा, कोई बंदा बंदा मारना तो दस। फटे मुंह तेरे, मैं फिर तेन बंदा बनाउन नु, तू बंदे मारन दी गल करदा है? नहीं मिंदो, चल लस्सी लेके आ भाई, अभी जी बर्फ पा ली। बे तेन उथे लस्सी तो नहीं मिलती? की गल कर दी है चाची, तू मेरे नाल जेल जी 1 महीना रह के ता देख किवें सेवा होंदी है मां पुत दी। तू मेनू ऐस उम्र च जेल दिखाएगा? वे तेरा मुंह नहीं बोलता ते सिर भी बोलता है। चाची ये ते इत्थे आके तेरे नाल हस खेड लईदा, नहीं ता मैं सारे पिंड दियां कूकां कढ़ा दन्ना। हे चाची वीरे, स्वीटी थोड़े 4 भरावां दी कल्ली भैण है, मैं तो 5 साल वड्डी। ਤੁਸੀਂ ਉਹਦੇ ਬਾਰੇ ਕੁਝ ਸੋਚਦੇ ਕਿਉਂ ਨਹੀਂ? ਹੈ ਕਮਲੀ, ਕਹਿੰਦੀ ਸੋਚਦੇ ਨਹੀਂ, ਅਜੇ ਕੱਲ 15 ਕਿਲੋ ਬੱਕਰੇ ਦਾ ਅਚਾਰ ਪਾਇਆ, ਐਡਾ ਮਰਤਬਾਨ ਭਰ ਕੇ। ਕਿਉਂ ਚਾਚੀ, ਜਿੰਨਾ ਮਰਜ਼ੀ ਖਾ ਲੈ। ਵੇ ਅਕਲ ਨੂੰ ਹੱਥ ਮਾਰ ਕੋੜੀਆ, ਉਹ ਸਵੀਟੀ ਦੇ ਵਿਆਹ ਦੀ ਗੱਲ ਕਰਦੀ ਹੈ, ਉਹਦਾ ਫਿਕਰ ਕਰੋ ਹੁਣ। ਕਵਾ ਕਵਾ ਫਿਕਰ ਚਾਚੀ, ਜਦੋਂ ਚੱਲੇ ਬਾਈ ਨੇ ਭਰ ਕੇ ਬਰਾ ਬੋਰ ਲਾਈ ਕਿਸੇ ਦੀ ਪੁਰਪੜੀ ਨਾਲ, ਲੋਕ ਤਾਂ ਉਤੋਂ ਦੀ ਲਾੜੇ ਸਿਰ ਚੜ ਜਾਣਗੇ। ਬਾਹਰ ਗਲੀ ਚ ਦੇਖ ਕੇ ਕਿਤੇ ਕੋਈ ਕੁੱਤਾ ਤਾਂ ਨਹੀਂ ਭੌਂਕਦਾ? ਭਾਈ ਤੁਸੀਂ ਤਾਂ ਮੇਰਾ ਜੀ ਕਾਲਾ ਪਾਤਾ, ਉੱਤੋਂ ਆ ਬਿਜਲੀ ਦਾ ਸੱਪ ਆ। ਬਿਜਲੀ ਚਾਚੀ, ਬਿਜਲੀ ਹੁਣੇ ਲੈ। ਚਲੋ ਮੁੰਡਿਓ, ਪਹਿਲਾਂ ਬਿਜਲੀ ਵਾਲੇ ਨੂੰ ਸੋਧ ਕੇ ਆਈਏ। ਚਲੋ ਲੈ ਦੱਸ ਆਉਣਾ ਚਾਚੀ, ਫੇਰ ਮੈਂ। ਓਏ ਮੁੰਡਿਆ, ਹਾਂਜੀ, ਲੱਸੀ ਲਿਆ ਚੱਲੇ ਬਾਈ ਵਾਸਤੇ? ਹੁਣੇ ਲਿਆ ਜੀ। ਓਏ ਬਰਫ ਪਾ ਲਈ? ਹਾਂ। ਸਤਿ ਸ਼੍ਰੀ ਅਕਾਲ ਬਾਈ ਚੱਲੇ। ਓ ਹੀਰਿਆ, ਤੂੰ ਹਲੇ ਜਿਉਂਦਾ? ਓ ਮੈਨੂੰ ਪਾਪੀ ਨੂੰ ਕਿੱਥੇ ਮੌਤ ਆਉਂਦੀ ਹੈ, ਮੈਂ ਤਾਂ ਜਦੋਂ ਮਰਿਆ 4 ਕੰਜਰਾਂ ਨੂੰ ਨਾਲ ਲੈ ਕੇ ਮਰੂ। ਇੱਕ, ਦੋ, ਤਿੰਨ। ਇਹਦੇ ਬਾਰੇ ਗੱਲ ਕਰਦਾ ਨਾ, ਮੈਂ ਤਾਂ ਕੁਦਰਤੀ ਗਿਣਤੀ ਕੀਤੀ ਸੀ, ਸਹਿ ਸੁਭਾਅ ਤੁਹਾਡੇ ਨਾਲ ਮਿਲ ਗਈ ਤੇ ਮੈਂ ਸਹਿ ਸੁਭਾਅ ਬੰਦਾ ਮਾਰ ਦਿੰਦਾ ਹੁੰਨਾ। ਡਰ ਗਿਆ, ਚੱਲ ਉੱਠ ਬਹਿ ਜਾ ਉੱਥੇ। ਜੈ ਲਕਸ਼ਦੀ ਕਰ ਹੈ ਜਰਨੈਲ ਸਿਆ, 90 ਵਾਲੀ 3 ਨੰਬਰ ਬੈਰਕ ਕਿੰਨੀ ਲਾਟੇ ਵਾਲੀ ਆ ਬਈ, ਧਰਮ ਨਾਲ ਹਵਾ ਹਰੀ ਬਹੁਤ ਆ ਦੌਲਤਾ। ਦੇਖ ਕਿੱਦਾਂ ਗੱਲਾਂ ਮਾਰਦਾ, ਤੂੰ ਗਿਆ ਕਦੀ ਨਾਭੇ ਵਾਲੀ ਜੇਲ੍ਹ ਚ? ਇਹ ਸਵਾ ਗਿਆ ਨਾਭੇ ਵਾਲੀ ਜੇਲ੍ਹ ਚ, ਜੇ ਪਿੰਡ ਚ ਕੋਈ ਗੱਲਬਾਤ ਹੋ ਜਾਵੇ ਇੱਥੇ ਛਿੱਤਰ ਛਿੱਤਰ ਖਾ ਕੇ ਸਰ ਜਾਂਦਾ ਇਹ ਤਾਂ। ਸੁਣ ਲਿਆ, ਲੱਸੀ ਆਏ ਨਹੀਂ ਹਲੇ, ਗੱਲ ਬਦਲ ਗਿਆ। ਉਹ ਤੁਹਾਨੂੰ ਕਿੰਨੀ ਵਾਰੀ ਕਿਹਾ ਸੀ ਡਰਮ ਨੂੰ? ਕੌਣ ਹੈ? ਆ ਡਰਮ ਤਾਂ ਇੱਦਾਂ ਹੀ ਰੁੜਦਾ ਫਿਰਦਾ ਸੀ। ਸਤਿ ਸ਼੍ਰੀ ਅਕਾਲ ਬਾਈ। ਤੂੰ ਕੌਣ ਆ ਓਏ? ਮੈਂ ਰੋਕੀ। ਆ ਤੇਰੇ ਵਾਲਾਂ ਨੂੰ ਕੀ ਹੋਇਆ, ਚੁੰਡੀ ਸੰਡੀ ਲਾ ਗਈ? ਨਹੀਂ ਭਾਜੀ, ਉਹ ਭੂਰੇ ਕਰਾਏ ਸੀ ਸ਼ਹਿਰੋਂ। ਚਲੋ ਉੱਥੇ ਖੜਾ ਹੋ ਜਾ। ਹਾਂਜੀ, ਮੈਂ ਸੋਚ ਹੀ ਰਿਹਾ ਸੀਗਾ ਜੀ। ਜੱਲੇ ਬਾਈ ਚੱਲ ਛੇਤੀ ਘਰ ਚੱਲੀਏ। ਓਏ ਸਾਹ ਤਾਂ ਲੈ ਲੈ, ਕੀ ਹੋਇਆ? ਤੁਹਾਡੀ ਸਵੀਟੀ ਨੇ ਨਾ ਜ਼ਹਿਰ ਦੀ ਗੋਲੀ ਖਾ ਲਈ ਬਾਈ। ਤੁਹਾਡੀ ਸਵੀਟੀ ਨੇ ਜ਼ਹਿਰ ਦੀ ਗੋਲੀ ਖਾ ਲਈ ਬਾਈ। ਜ਼ਹਿਰ? ਸਵੀਟੀ? ਓਏ ਚੁੱਪ ਕਰੋ, ਹਾਲੇ ਮਰੀ ਨਹੀਂ ਉਹ। ਕਿੰਨੀਆਂ ਗੋਲੀਆਂ ਖਾਧੀਆਂ? ਮੇਰੇ ਖਿਆਲ ਹੀ ਖਾਧੀ ਆ ਜੀ। ਚੂਸ ਕੇ ਜਾਂ ਚਿੱਥ ਕੇ? ਖਾਣ ਵਾਲੀ ਚੀਜ਼ ਸੀ ਬਾਈ, ਉਹ ਤੋਂ ਰਿਹਾ ਨਹੀਂ ਗਿਆ, ਬੱਕਰੇ ਦੇ ਚਾਰ ਚ ਪਾ ਕੇ ਖਾ ਗਈ। ਚਲ ਚਲੀਏ, ਖੜਾ ਹੋਏ ਜੀ। ਅੱਜ ਤੋਂ ਬਾਅਦ ਬਿਜਲੀ ਗਈ ਨਾ, ਫਿਰ ਤੇਰੇ ਤੇ ਬਿਜਲੀ ਡਿੱਗੂਗੀ। ਸੁਖੀ ਸਾਈਡ ਉੱਠੋ ਡਾਕਟਰਾ, ਮੇਰੀ ਭੈਣ ਸਵੀਟੀ। ਭਾਜੀ ਜ਼ਹਿਰ ਦੀ ਮਾਤਰਾ ਬਹੁਤ ਜ਼ਿਆਦੀ ਸੀ, ਮਸਾਂ ਬਚਾਈ ਹੈ ਮੈਂ। ਡਾਕਟਰ ਸਾਹਿਬ, ਮੇਰੇ ਭਾਵੇਂ ਕੱਲੇ ਕੱਲੇ ਸਾਹ ਲੈ ਲਓ, ਪਰ ਮੇਰੀ ਭੈਣ ਨੂੰ ਬਚਾ ਲਓ। ਓਏ ਉਹ ਤੇਰੇ ਸਾਰੇ ਸਾਹ ਨਾ ਸਾਡੇ ਤਨ ਮਟਰੀ ਕਟਰੇ ਹੋਰ ਮਾਰਦਾ ਕੱਲਾ। ਮੌਂਟੀ ਚੁੱਪ ਕਰ। ਸਵੀਟੀ ਤੂੰ ਇਹ ਦੱਸ, 4 ਭਰਾਵਾਂ ਦੇ ਹੁੰਦਿਆਂ ਹੁੰਦਿਆਂ ਤੂੰ ਜ਼ਹਿਰ ਕਿਉਂ ਖਾਧੀ?
ਹੁਣ ਇਸ਼ਾਰੇ ਦੇ ਕੇ ਕਰੀ ਜਾ ਰਹੀ ਆ ਉਹ ਵੀ ਕੁਝ ਮੁੱਟਾ ਜ਼ਹਿਰ ਦੀ ਕੜਵਾਹਟ ਨਾਲ ਇਹਦੀ ਜੀਭ ਪਲਟ ਗਈ ਹੁਣ ਇਹ ਬੋਲ ਨਹੀਂ ਸਕਦੀ ਪਰ ਡਾਕਟਰ ਸਾਹਿਬ ਇਹ ਪਤਾ ਕਿਵੇਂ ਚੱਲੇ ਕਿ ਇਹਨੇ ਜ਼ਹਿਰ ਕਿਉਂ ਖਾਧੀ ਸਵੀਟੀ ਬੇਟਾ ਲਿਖ ਕੇ ਦੱਸ ਦੇ ਲਿਖ ਕੇ ਨੇ ਸਵਾਲ ਦੱਸਣਾ ਸਾਰੀ ਉਮਰ ਸਕੂਲ ਦਾ ਬੋਰੀ ਦੇਖਿਆ ਚੱਲ ਬੇਟਾ ਇਸ਼ਾਰਿਆਂ ਨਾਲ ਹੀ ਦੱਸ ਦੇ ਓਹੋ ਕੀ ਹੋ ਗਿਆ ਸਵੀਟੀ ਤੈਨੂੰ ਤੈਨੂੰ ਪਤਾ ਅੱਜ ਵੀ ਹੋ ਗਈ ਤੇਰਾ ਦਿਲ ਕੱਚਾ ਹੁੰਦਾ ਭਾਜੀ ਇਹ ਦਿਲ ਦੁਲ ਦੀਆਂ ਗੱਲਾਂ ਕਰ ਰਹੀ ਹੈ ਅੱਛਾ ਜੀ ਭੈਣ ਸਾਡੀ ਹੈ ਤੇ ਇਸ਼ਾਰੇ ਤੈਨੂੰ ਸਮਝ ਆਉਣਗੇ ਸੁਖੀ ਬੇਟਾ ਜ਼ਰਾ ਬਾਹਰ ਆ ਤੇਰੇ ਨਾਲ ਗੱਲ ਕਰਨੀ ਹੈ ਮੈਂ ਤੈਨੂੰ ਇੱਕ ਗੱਲ ਪੁੱਛਣੀ ਹੈ ਸੱਚੋ ਸੱਚ ਦੱਸੀ ਸਵੀਟੀ ਤੇਰੀ ਪੱਕੀ ਸਹੇਲੀ ਹੈ ਕੁਛ ਤਾਂ ਤੈਨੂੰ ਉਹਨੇ ਦੱਸਿਆ ਹੀ ਹੋਣਾ ਵੀਰ ਜੀ ਉਹਨੇ ਨਾ ਕਿਸੇ ਮੁੰਡੇ ਪਿੱਛੇ ਜ਼ਹਿਰ ਖਾਧੀ ਆ ਕਹਿੰਦੀ ਮੇਰਾ ਰਾਂਝਾ ਮੈਨੂੰ ਛੱਡ ਗਿਆ ਮੇਰਾ ਰਾਂਝਾ ਮੈਨੂੰ ਛੱਡ ਗਿਆ ਉਹਦਾ ਵੀ ਗੁਨਾਹ ਕਿਆ ਸੀ ਤੇ ਮੈਂ ਇਸ ਕਬਰ ਤੋਂ ਬਚਿਆ ਸੀ ਤੂੰ ਮੈਨੂੰ ਇੱਕ ਵਾਰੀ ਉਹਦਾ ਨਾਂ ਦੱਸ ਦੇ ਮੈਂ ਟੱਕਰੇ ਕਰ ਦੂੰ ਟੱਕਰੇ ਮੁੰਡਿਓ ਜ਼ਮੀਨ ਅਸਮਾਨ ਫੋਲ ਦਿਓ ਓਏ ਉਸ ਬੰਦੇ ਨੂੰ ਲੱਭੋ ਜਿਹਨੇ ਮੇਰੀ ਭੈਣ ਨੂੰ ਖੁਆਰ ਕੀਤਾ ਓਏ ਸਾਰਾ ਘਰ ਟੋਲੋ ਪੂਰਾ ਘਰ ਫਰੋਲ ਦਿਓ ਕੋਈ ਚਿੱਠੀ ਪੱਤਰ ਰੁਮਾਲ ਅੰਗੂਠੀ ਜਿਹਤੇ ਕਿਸੇ ਮੁੰਡੇ ਦਾ ਨਾਂ ਲਿਖਿਆ ਹੋਵੇ ਲੱਭ ਕੇ ਲਿਆਓ ਜਾਓ ਇਹ ਕਿੱਥੋਂ ਮਿਲਿਆ ਤੈਨੂੰ ਆਪਣੇ ਪਰਲੇ ਕਮਰੇ ਚੋ ਕੀ ਬਾਤ ਹੈ ਇੰਨੇ ਸਾਲਾਂ ਤੋਂ ਲੱਭ ਰਿਹਾ ਸੀ ਇਹਨੂੰ ਮੇਰੇ ਪਿਆਰ ਦੀ ਨਿਸ਼ਾਨੀ ਕਸ਼ਮੀਰੋਂ ਨੇ ਦਿੱਤਾ ਸੀ ਮੈਨੂੰ ਸੁਖੀ ਦੀ ਭੂਆ ਕਸ਼ਮੀਰੋਂ ਸੀ ਯਾਰ ਹੁਣ ਮੇਰੇ ਵੱਲ ਕੀ ਝਾਕੇ ਜਾਣਾ ਅੰਦਰ ਜਾ ਕੇ ਲੱਭ ਉਹ ਜਾ ਹੁਣ ਕੁਝ ਮਿਲਿਆ ਨਹੀਂ ਮਿਲਿਆ ਹੈਂ ਨਹੀਂ ਨਹੀਂ ਮਿਲਿਆ ਤੈਨੂੰ ਆ ਕੀ ਮੂੰਹ ਤੇ ਆਟਾ ਜਾ ਪਾ ਕੇ ਆ ਗਿਆ ਤੂੰ ਸਬੂਤ ਲੱਭਣ ਗਿਆ ਸੀ ਕਿ ਸੰਨੀ ਕਰਨ ਗਿਆ ਸੀ ਬੇਵਕੂਫ ਕਿਸੇ ਥਾਂ ਦੇ ਮਾਰ ਮਾਰ ਥੱਪੜ ਤੁਹਾਡਾ ਮੂੰਹ ਛਾਂਗ ਦੇਣਾ ਮੈਂ ਆਖਰ ਸਵੀਟੀ ਦੀ ਲਵ ਸਟੋਰੀ ਸੀ ਕੋਈ ਸਬੂਤ ਤਾਂ ਹੋਊ ਲੱਭੋ ਜਾ ਹੁਣ ਮੇਰਾ ਮੂੰਹ ਕੀ ਦੇਖਦਾ ਓਏ ਤੂੰ ਕੋਈ ਵੀ ਆ ਓਏ ਜੈਲਾ ਤੇਰੇ ਡੱਕਰੇ ਡੱਕਰੇ ਕਰੂਗਾ ਲੱਭੋ ਚੱਲ ਬਾਈ ਚੱਲ ਬਾਈ ਹਾਂ ਆ ਕੈਮਰਾ ਮਿਲਿਆ ਜਿਹੜਾ ਇੰਗਲੈਂਡ ਵਾਲੀ ਭੂਆ ਨੇ ਭੇਜਿਆ ਇਹਦੇ ਚ ਵੀ ਕੋਈ ਸਬੂਤ ਨਿਕਲੂਗਾ ਬਿਲਕੁਲ ਅਕਲ ਨਹੀਂ ਹੈ ਇਹਨੂੰ ਦੇਖ ਲੈ ਦੇਖ ਉਹ ਤੂੰ ਖਾ ਲੈ ਰਸਗੁੱਲੇ ਜਿਹਦਾ ਯਾਰ ਜਸਪਾਲ ਪਟਵਾਰੀ ਹੋਵੇ ਨਾ ਉਹਨੂੰ ਡਰਨ ਦੀ ਲੋੜ ਨਹੀਂ ਇਹ ਜਸਪਾਲ ਪਟਵਾਰੀ ਕੌਣ ਹੈ ਭਾਈ ਹਾਂ ਇਹ ਤਾਂ ਉਹੀ ਆ ਜਿਹੜਾ ਆਪਣੇ ਪਿੰਡ ਪਟਵਾਰੀ ਲੱਗਿਆ ਨੌਟੀ ਮੌਂਟੀ ਬਿਊਟੀ ਇੱਕ ਗੱਲ ਯਾਦ ਰੱਖਣਾ ਤੁਹਾਡੇ ਸਾਰਿਆਂ ਚੋਂ ਕੋਈ ਵੀ ਉਹਦੇ ਤੇ ਹੱਥ ਨਹੀਂ ਚੁੱਕੇਗਾ ਉਹਦੀ ਗਰਦਨ ਮੈਂ ਆਪਣੇ ਹੱਥਾਂ ਨਾਲ ਵੱਡੂੰਗਾ ਓਏ ਭਾਈ ਜੀ ਕੀ ਗੱਲ ਕਰੀ ਜਾਂਦੇ ਹੋ ਮੈਂ ਤਾਂ ਡੋਲੇ ਫੜਕੀ ਜਾਂਦੇ ਨੇ ਪਹਿਲਾਂ ਤੇਰੇ ਡੋਲੇ ਨਾ ਫੜਕਾ ਲਈਏ ਉਹਨੂੰ ਬਾਅਦ ਚ ਦੇਖ ਲਾਂਗੇ ਜਸਪਾਲ ਪਟਵਾਰੀ ਓਏ ਜੈਲਾ ਆ ਰਿਹਾ ਕਿੱਥੋਂ ਆ ਗਿਆ
तू चल अंदर ओए जेले दी पैन नाल आशकी चढ़ा दिए सेवा दा इंतकाल तेरे नाम ते भाई जी तुसी बिच ना आओ मेनू पटवारी नाल गल करन दियो पटवारी जसपाल मैं हां फिर भाई जी तुसी एक पासे रहो जसपाल जी कदे मेरी पैन नू रसगुल्ले खवा के कदे मेरी भैन तो रसगुल्ले खा के तू की सोचता सी बच के निकल जाएगा ना मुन्नो ना मोंटी गिनती ओए एक दो चार खाली खाली एक दो अच्छा ताही नहीं तेनू मेरे बनाए लड्डू चंगे लगे तू बगानिया कोलो रसगुल्ले खांदा सी मोंटी दस कदों आऊगा ओए चले भाई ਮੈਨੂੰ ਪੰਜ ਤੋਂ ਕਹਾ ਆਉਂਦੀ ਹੋਣੀ ਮੇਰੇ ਯਾਰ ਚੱਲੇ ਬਾਈ ਮੌਤ ਦੀ ਸਜ਼ਾ ਇਹਦੇ ਵਾਸਤੇ ਬੜੀ ਛੋਟੀ ਹੈ ਇਹਨੂੰ ਕੋਈ ਵੱਡੀ ਸਜ਼ਾ ਦੇ ਮੈਂ ਕਹਿੰਦਾ ਇਹਦੇ ਮੱਥੇ 'ਚ ਗੋਲੀ ਮਾਰਨ ਨਾਲੋਂ ਨਾ ਆਪਣੀ ਭੈਣ ਦੀ ਡੋਲੀ ਮਾਰ ਇਹਦੇ ਮੱਥੇ 'ਚ ਯਾਰ ਕੌਣ ਸਵੀਟੀ ਮੈਂ ਨਹੀਂ ਕਿਸੇ ਸਵੀਟੀ ਨੂੰ ਜਾਣਦਾ ਮੁੱਕਰਨਾ ਨਹੀਂ ਓਏ ਮੁੱਕਰੇ ਹੋ ਜਿਹੜਾ ਝੂਠਾ ਹੋਵੇ ਪਹਿਲਾਂ ਮੇਰਾ ਜੁਰਮ ਸਾਬਤ ਕਰੋ ਉਹ ਵੀ ਕਿਸੇ ਮੋਤਬਰ ਬੰਦੇ ਸਾਹਮਣੇ ਮੈਨੂੰ ਤੇਰੀਆਂ ਕਰਤੂਤਾਂ ਤੇ ਪਹਿਲੇ ਸ਼ੱਕ ਸੀ ਮੈਨੂੰ ਭੋਲੀ ਕਾਦੀ ਕਹਿੰਦੀ ਸੀ ਕਿ ਪਟਵਾਰੀ ਹੁੰਦੇ ਹੀ ਉੱਡਦੇ ਭੌਰ ਨੇ ਭੋਲੀ ਭੌਰ ਦੇ ਦੋਸਤ ਵੀ ਭੌਰ ਉਹ ਪਮੱਕੜ ਨਾਲੇ ਹਰਮਨ ਨਾ ਪੱਕੀ ਮਾਸਟਰ ਨਹੀਂ ਆ ਕੋਈ ਕੱਚੀ ਸੇਵਾਦਾਰ ਨਹੀਂ ਜਿਹਨੂੰ ਮੂਰਖ ਬਣਾ ਦੋਗੇ ਹਾਂ ਜੇ ਆ ਗੱਲ ਸੱਚ ਹੋਈ ਨਾ ਮੈਂ ਤੇਰੇ ਤੋਂ ਵੀ ਵੱਡਾ ਚੰਨ ਚੜਾਉਂ ਉਹ ਯਾਰ ਜੇ ਕੋਈ ਗੱਲ ਹੋ ਤਾਂ ਹੀ ਆ ਦੇਖੋ ਓਏ ਮੈਂ ਤੁਹਾਨੂੰ ਦੋਹਾਂ ਨੂੰ ਇੱਥੇ ਹੋਰ ਕੋਈ ਗੱਲ ਨਹੀਂ ਕਰਨ ਦੇਣੀ ਹੁਣ ਸਾਰਾ ਫੈਸਲਾ ਹੋਊਗਾ ਸਰਪੰਚਣੀ ਦੇ ਸਾਹਮਣੇ ਚਲੋ ਕਾਕਾ ਇਸ ਗੱਲ ਦਾ ਫੈਸਲਾ ਸਵੀਟੀ ਕਰੂਗੀ ਜੇ ਤੂੰ ਗੁਨਾਹਗਾਰ ਨਿਕਲਿਆ ਤਾਂ ਤੈਨੂੰ ਇਹਦੇ ਨਾਲ ਵਿਆਹ ਕਰਾਉਣਾ ਪਊਗਾ ਕਰਾ ਲੂੰਗਾ ਜੀ ਵਿਆਹ ਵੀ ਉਹ ਕਹੇ ਤਾਂ ਸਹੀ ਮੈਂ ਤਾਂ ਉਹਨੂੰ ਜਾਣਦਾ ਤੱਕ ਨਹੀਂ ਤੁਸੀਂ ਬੁਲਾਓ ਉਹਨੂੰ ਕਿੱਥੇ ਆ ਸਬਰ ਰੱਖ ਆਊਗੀ ਤੇ ਤੁਸੀਂ ਸਾਰੇ ਜਾਣੇ ਪਹਿਲਾਂ ਉਹੀ ਸਹੀ ਬੈਠੇ ਹੋ ਫਿਰ ਯਾਰ ਮੈਨੂੰ ਤਾਂ ਤੁਹਾਡੇ ਪਿੰਡ ਵਾਲਿਆਂ ਦੀ ਨਹੀਂ ਸਮਝ ਆਉਂਦੀ ਬਾਦ ਹੀ ਪਏ ਹੋਏ ਹੋ ਇਹਦੇ ਚੌਥੇ ਕਿ ਦਿਨ ਪੰਚਾਇਤ ਚਾੜ ਲੈਣਗੇ ਕਿੱਥੇ ਆ ਸਿੱਧੀ ਭਾਈ ਉਹ ਵੀ ਜੀ ਓਏ ਹੋਏ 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 ਉਹ ਰੱਬਾ ਇਹੋ ਜਿਹਾ ਇਲਜ਼ਾਮ ਮੇਰੇ ਸਿਰ ਤੇ ਕਿਉਂ ਨਹੀਂ ਪਾਉਂਦਾ ਇਹੋ ਜਿਹਾ ਇਲਜ਼ਾਮ ਵੈਸੇ ਪੈਣਾ ਵੀ ਨਹੀਂ ਚਾਹੀਦਾ ਠੀਕ ਹੈ ਕੁੜੀਏ ਤੂੰ ਨਾ ਤੈਨੂੰ ਇਹ ਕਰਤੂਤ ਕਰਨ ਦੀ ਕੀ ਲੋੜ ਪਈ ਸੀ ਦੇਖ ਤਾਂ ਸਹੀ ਮਰ ਜਾਣੀ ਅੱਧੀ ਹੋਈ ਪਈ ਹੈ ਜੇ ਅੱਧੀ ਆਪਾਂ ਤਾਂ ਫਿਰ ਪਊਏ ਹੋਏ ਕਲੋਲਾ ਕਰਨੋਂ ਹਟਿਓ ਨਾ ਤੁਸੀਂ ਕੀ ਕਰ ਕਰ ਕਰਦੀ ਆ ਚਾਚੀ ਕਹਦ ਕੇ ਦੋ ਬੱਕਰੇ ਪੱਟਾ ਕੇ ਦੋ ਸਿਆਲ ਚ ਸਵੀਟੀ ਵਾਸਤੇ ਓ ਹੋ ਹੋ ਵਾਹਿਗੁਰੂ ਵਾਹਿਗੁਰੂ ਸਵੀਟੀ ਪੁੱਤ ਤੈਨੂੰ ਕਿਸੇ ਦੇ ਦਬਾਅ ਥੱਲੇ ਆਉਣ ਦੀ ਲੋੜ ਨਹੀਂ ਕਿਸੇ ਤੋਂ ਡਰਨ ਦੀ ਲੋੜ ਨਹੀਂ ਬਸ ਤੂੰ ਹਾਂ ਜਾਂ ਨਾ ਚ ਇਸ਼ਾਰਾ ਕਰ ਦੇ ਵੀ ਇਸ ਮੁੰਡੇ ਪਿੱਛੇ ਜਾਰ ਖਾਦੀ ਸੀ ਤੂੰ
ਇਹੋ ਜਿਹਾ ਜਸਪਾਲ ਤੈਨੂੰ ਕਿੱਥੇ ਮਿਲਣਾ ਸਵੀਟੀ? ਉਹ ਜਸਪਾਲ ਤਾਂ ਐਵੇਂ ਵਿੰਗਾ ਟੇਢਾ ਜਿਹਾ ਸੀ, ਇਹੋ ਜਿਹੇ ਸੋਹਣੇ ਸੁਨੱਖੇ ਸਰਦਾਰ ਨੂੰ ਨਾ ਹੱਥੋਂ ਨਾ ਜਾਣ ਦੇ। ਸਵੀਟੀ ਪੁੱਤ, ਹਾਂ ਜਾਂ ਨਾ ਜੇ ਇਸ਼ਾਰਾ ਕਰ। चाची रहन दे, व्याह नू मैं एक गोली मार के हुणे दा नबेड़ा कर दिना। बेअकल नू हथ मार मुंडिया, तड़के इना दे नंद पड़ाओ, ते उदो तक ए पटवारी नू ते इहदे नाल दे लंगूर जे नू पटवार खाने च नजर बंद रखो। इस पिंड च ना कोई आवे ना कोई जावे, सारे पिंड दा टेलीफोन बंद कर दियो ताकि इस पिंड दा कोई माहौल खराब ना करे, ते 5-7 बंदे इन्हां दी निगरानी ते ला दियो। ਹਰਮਨ ਹਰਮਨ, ਮੈਂ ਉਹ ਕੁੜੀ ਨੂੰ ਜਾਣਦਾ ਤੱਕ ਨਹੀਂ। ਮੈਨੂੰ ਇਹ ਨਹੀਂ ਸਮਝ ਆ ਰਹੀ ਮੇਰੇ ਤੇ ਝੂਠਾ ਇਲਜ਼ਾਮ ਕਿਉਂ ਲਾਇਆ ਜਾ ਰਿਹਾ। ਹੱਦ ਹੁੰਦੀ ਯਾਰ ਹਰਮਨ, ਮੈਨੂੰ ਗਲਤ ਫਸਾਇਆ ਜਾ ਰਿਹਾ। ਅੱਛਾ, ਗਲਤ ਫਸਾਇਆ ਜਾ ਰਿਹਾ? ਹੁਣ ਝੂਠੀਆਂ ਦਲੀਲਾਂ ਨਾ ਦੇ, ਸਾਰੇ ਪਿੰਡ ਸਾਹਮਣੇ ਤੇਰਾ ਕਸੂਰ ਸਾਬਤ ਹੋ ਚੁੱਕਿਆ। ਠੀਕ ਆ ਫਿਰ, ਹੁਣ ਮੈਂ ਵੀ ਉਸੇ ਜੰਝ ਕਰ ਉਸੇ ਵਕਤ ਉਸ ਨਾਲ ਵਿਆਹ ਕਰਾਉਂ ਜਿਹੜਾ ਮੇਰੇ ਨਾਲ ਕਰਾਉਣਾ ਚਾਹੁੰਦਾ। ਹਰਮਨ, ਚਾਚਾ ਜੀ ਦੇ ਦਿਓ ਸੁਨੇਹਾ ਉਹਨੂੰ। ਆ ਜੇ ਬਰਾਤ ਲੈ ਕੇ। ਕਦੇ ਸ਼ਿਮਲੇ ਗਿਆ ਹੋਵੇ ਫੇਰ ਪਤਾ ਲੱਗੇ। ਚੱਲ ਵੀਰਾ ਚੱਲ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਭਲਾ ਪਟਵਾਰਖਾਨਾ ਕਿੱਥੇ ਹੈ ਜੀ? ਆਪਣੇ ਹਾਈ ਸਕੂਲ ਕੋਲ, ਮੰਦਰ ਕੋਲ ਜੀ। ਇੱਕ ਤਾਂ ਤੁਹਾਡੇ ਪਿੰਡ 'ਚ ਗਰਮੀ ਬਹੁਤ ਹੈ। ਗਰਮੀ ਦਾ ਟਾਈਮ ਹੈ ਜੀ। ਕਾਹਦਾ ਟਾਈਮ ਹੈ? ਮੈਨੂੰ ਲੱਗਦਾ ਸ਼ਿਮਲੇ ਤੋਂ ਆਇਆ। ਕਹੀ ਗਰਮੀ ਲੱਗਦੀ ਹੈ। ਇਹਨੂੰ ਸਾਫ਼ ਸੂਫ਼ ਤਾਂ ਕਰ ਲਿਆ ਕਰ, ਚੱਕੀ ਤਾਂ ਫਰੀ ਜਾਂਦਾ। ਕਮਾਲ ਹੈ, ਪਟਵਾਰਖਾਨੇ 'ਚ ਵੀ ਸਿਕਿਉਰਿਟੀ ਲੱਗ ਗਈ। ਕਿੱਧਰ? ਅੰਦਰ। ਪਟਵਾਰਖਾਨਾ ਬੰਦ ਆ ਅੱਜ। ਮੈਂ ਕਹਿੰਦਾ ਤੁਹਾਡੇ ਮਾੜੇ ਦਿਨ ਚੱਲਦੇ ਆ, ਜਿਹੜੇ ਪਟਵਾਰੀਆਂ ਨੂੰ ਵੀ ਪਟਵਾਰਖਾਨੇ 'ਚ ਨਹੀਂ ਜਾਣ ਦਿੰਦੇ। ਤੈਨੂੰ ਕਿਹਾ ਨਾ ਪਟਵਾਰਖਾਨਾ ਬੰਦ ਆ, ਪਟਵਾਰੀ ਛੁੱਟੀ ਤੇ ਆ। ਛੁੱਟੀ ਤੇ ਸੀ, ਆ ਗਿਆ ਹੁਣ। ਉੱਥੇ ਦੇਖੀ ਆਪਣੇ ਪਟਵਾਰੀ ਵਾਲੇ, ਤਾਂ ਚਲਾ ਜਾ ਤੂੰ। ਜਸਪਾਲ, ਤਾਂ ਚਲਿਆ ਜਾ, ਮੈਂ ਤਾਂ ਮਾਰਨਾ ਆਪਣਾ ਲਈ। ਜਾਨਾ ਵੀਰੇ ਯਾਰ, ਐ ਕਿਉਂ ਕਰਦੇ? ਜਾਨਾ ਬਈ, ਉਹ ਪਟਵਾਰੀ ਤੂੰ ਕਿੱਧਰ? ਦੇਖਿਆ ਪਛਾਣ ਲਿਆ ਨਾ ਅਗਲੇ ਨੇ।
तू यार 20,000 भेजे ही नहीं। पैसे पूसे है नहीं मेरे को यार। अच्छा उदो तो बड़िया बड़िया गल्ला करता सी है, सारे पिंड च रौला पा दू मैं भी असली पटवारी तो मैं हाँ, ये तो नकली जे कागज बना के मेरी थों ते लग्या बैठा। आहो शायद तेरी इसे गल दे पिंड वाले तेनू 20,000 दे देन। ना पिंड वाले क्यों, 20,000 तो तेनू मैं दे दूं बई, पा दे रौला। कोई दा मतलब असली जसपाल पटवारी तू है होर की, कल्ले कल्ले नू दसूं जाके सारे को रौला पा के छड्डूं। ते स्वीटी ने जहर भी तेरे करके खा दिया। जहर, स्वीटी ने जहर खा ली? हाय स्वीटी, किथे है स्वीटी? अरे तेनू स्वीटी ने दे दिया नहीं रखता जी बस ठीक है। स्वीटी मेरा पहला प्यार है, वो बिना मैं रोटी नहीं चंगी लगती। आता मैं कितने जाना पै गया एमरजेंसी, नहीं मैं नहीं एक मिनट भी स्वीटी तो दूर होता सी। आ चुके आगे भी तू साड़ी स्वीटी नू किन्ना प्यार करता है ओए? एना जी। किन्ना? एना जी। एक ही गल बनी, मोटा मोटा जो दो क्वांटल ला लो जी। बासमती एक टोटा बासमती भेजा भाई जी, एक अदा पैगी लवा दो जी, हुण थोड़ा जीजा तो मैं बनी जाना जी। इधर मुंह कर जीजा इस पिंड च एक ही है, वो है जैला। ऐ कोई बंदा अपना जीजा किवें हो सकदा जी? असी किसे नू जीजा बना नहीं सकदे। इहदे च किसे दा कोई कसूर नहीं जी, जदों थोड़ी भैण हो सकदी है फिर जीजा भी तो हो ही सकदा जी। ओ तैनू क्या, असी किसे नू जीजा कह नहीं सकदे। चलो तुसी ना कहो पर आप पेंसिल जी तो कही सकदी है। मैं नहीं कहंदा इहनू जीजा, ओहनू भावें कहदा। ਭਾਈ ਗੱਲ ਇਹਦੇ ਠੀਕ ਆ, ਉਹ ਵੇਖਣ ਨੂੰ ਲੱਗਦਾ ਤਾਂ ਹੈ ਸਾਡਾ ਜੀਜਾ। ਤੇਰੇ ਦਾ ਕਰ ਦਈਏ ਘੋਗਾ ਚਿੱਤ, ਦੱਸ ਭਾਈ ਕੀ ਕਰੀਏ। ਮੈਂ ਇਹਨੂੰ ਮਾਰਨਾ ਚਾਹੁੰਦਾ 3 ਤਰੀਕਿਆਂ ਨਾਲ, ਜਾਂ ਤਾਂ ਪਾਣੀ ਚ ਡੋਬ ਕੇ, ਜਾਂ ਕਰੰਟ ਲਾ ਕੇ, ਜਾਂ ਇਹਨੂੰ ਟੋਕੇ ਨਾਲ ਵੱਢ ਕੇ। ਦੱਸੋ ਤੈਨੂੰ ਕਿਵੇਂ ਮਾਰੀਏ। ਜਿਵੇਂ ਕੱਚਾ ਜਿਹਾ ਕਰੀ ਜਾਂਦੇ ਹੋ ਜੀ, ਮੈਂ ਤਾਂ ਸ਼ਰਮ ਨਾਲ ਹੀ ਮਰ ਜਾਣਾ। ਸ਼ਰਮ ਨਾਲ ਤਾਂ ਹਲੇ ਤੱਕ ਜੱਜਾ ਬਾਈ ਨਹੀਂ ਮਰਿਆ, ਤੂੰ ਕਿੱਥੋਂ ਮਰ ਜਾਏਗਾ ਸ਼ਰਮ ਨਾਲ? ਮੌਂਟੀ ਭਾਈ ਮੈਨੂੰ ਗੋਲੀ ਮਾਰ ਦੋ। ਹੈ ਕਮਲਾ, ਗੋਲੀ ਆਉਂਦੀ ਹੈ 125 ਰੁਪਏ ਦੀ ਤੇ ਇਹ ਸਾਨੂੰ ਪੈਂਦਾ 27 ਰੁਪਏ 75 ਪੈਸੇ ਦਾ। ਇਹਨੂੰ ਤਾਂ ਫਾਹਾ ਦੇ ਕੇ ਮਾਰੋ, ਫਾਹਾ ਉਪਰੇ ਲੈ ਜਾਓ, ਕੱਪੜੇ ਨਾ ਗੰਦੇ ਕਰ ਦਿਓ। ਖਿੱਚੋ ਗੱਲ। ਤੈਨੂੰ ਪਤਾ ਨਹਿਰ ਮੇਰੇ ਨਾਨਕੇ ਦੇ ਜਮਾਂ ਕੋਲ ਦੀ ਆਉਂਦੀ ਆ। ਹਾਂ ਸੱਚ, ਚਨਾਰਥਲ ਤੁਹਾਡੀ ਕੀ ਰਿਸ਼ਤੇਦਾਰੀ ਆ? ਭੂਆ ਜੀ ਵਿਆਹ ਹੋਏ ਨੇ। ਕਿਉਂ? ਤੁਹਾਡੇ ਭੂਆ ਜੀ ਮੇਰੀ ਮਾਸੀ ਜੀ ਦੀ ਦਰਾਣੀ ਨੇ। ਅੱਛਾ ਜੀ, ਫਿਰ ਤਾਂ ਉਹਨਾਂ ਨੂੰ ਵਿਚੋਲਣ ਪਾ ਲੈਂਦੇ ਆਪਾਂ। ਅੱਛਾ, ਵਿਚੋਲਣ ਦੀ ਕਸਰ ਆ ਹੁਣ ਕੋਈ? ਸਾਡੇ ਘਰੇ ਤਾਂ ਰੋਕੇ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਗਈਆਂ। ਤੁਹਾਡੇ ਘਰੇ ਨਹੀਂ ਸ਼ੁਰੂ ਹੋਈਆਂ? ਬਸ ਬਾਪੂ ਦੇ ਮੰਨਣ ਦੀ ਦੇਰ ਸੀ, ਹੁਣ ਕਰਤੀ ਹਾਂ ਉਹਨੇ।
ਹੁਣ ਪੂਰੀਆਂ ਤਿਆਰੀਆਂ। ਪਰ ਮੈਂ ਸੋਚਦੀ ਹਾਂ ਵੀ ਮੈਂ ਤੁਹਾਡੇ ਨਾਲ ਵਿਆਹ ਨਾ ਕਰਾਵਾਂ। ਅੱਛਾ ਜੀ, ਪੁੱਛ ਸਕਦਾ ਕਿਉਂ? ਮੈਨੂੰ ਨਾ ਤੁਹਾਡੀ ਚਿੱਠੀਆਂ 'ਚ ਲਿਖਾਈ ਬਹੁਤ ਸੋਹਣੀ ਲੱਗਦੀ ਆ। ਜੇ ਆਪਣਾ ਵਿਆਹ ਹੋ ਗਿਆ ਫਿਰ ਥੋੜ੍ਹਾ ਤੁਸੀਂ ਮੈਨੂੰ ਚਿੱਠੀਆਂ ਲਿਖੋਗੇ? ਮੈਂ ਥੋੜ੍ਹੀ ਲਿਖਦਾ, ਉਹ ਤਾਂ ਸਨੀ ਲਿਖਦਾ। ਹਾਏ, ਮਜ਼ਾਕ ਕਰਦਾ, ਮੈਂ ਹੀ ਲਿਖਦਾ। ਵਿਆਹ ਤੋਂ ਬਾਅਦ ਵੀ ਨਾ ਰੋਜ਼ ਸਵੇਰੇ ਤੇਰੇ ਸਿਰਹਾਣੇ ਥੱਲੇ ਚਿੱਠੀ ਪਈ ਹੋਇਆ ਕਰੂ, ਪੜ੍ਹ ਲਿਆ ਕਰੀ। ਫਿਰ ਠੀਕ ਆ, ਕੁਲਫੀ ਖਾਣੀ ਆ? ਅੱਧੀ ਅੱਧੀ ਖਾਈਏ। ਓਏ ਹੋਏ, ਪ੍ਰਾਹੁਣਿਆਂ ਖਿੱਚ ਲਈ ਤਿਆਰੀ, ਕਰ ਲੈ ਦਾਤਣ ਦੂਤਣ, ਚੱਲ ਕਰਾਈਏ ਫਿਰ ਤੇਰੇ ਲਾਵਾਂ। ਫਿਰ ਵਿਆਹ ਤਾਂ ਨਹੀਂ ਮੈਂ ਕਰਾਉਂਦਾ, ਕਰ ਲਾ ਦੇ ਤੋ ਜੋ ਹੁੰਦਾ। ਕਿਉਂ ਮੌਤ ਨੂੰ ਮਾਸੀ ਕਹਿਣਾ? ਗਿੱਦੜਾਂ ਵਾਲੀ ਜ਼ਿੰਦਗੀ ਨਾਲੋਂ ਸ਼ੇਰ ਦੀ ਮੌਤ ਲੱਖ ਦਰਜੇ ਚੰਗੀ ਆ। ਉਹ ਮੈਂ ਤੈਨੂੰ ਗੋਲੀ ਮਾਰ ਦੂੰ। ਮਾਰ ਲੇਗਾ? ਮਾਰ। ਹਾਂ ਮੋਂਟੀ। ਹਾਂ ਭਾਈ। ਤੂੰ ਜਾਦੂਗਰ ਔਰ ਤੋਤੇ ਵਾਲੀ ਕਹਾਣੀ ਸੁਣੀ ਆ? ਹਾਂ ਭਾਈ। ਬੇਵਕੂਫ, ਇਹ ਜਾਦੂਗਰ ਹੈ, ਇਹਦਾ ਤੋਤਾ ਹੈ। ਤੋਤਾ? ਇਹਦੀ ਜਾਨ ਤੋਤੇ ਚ ਹੈ। ਭਈਆ ਤਾਂ ਪਟਵਾਰੀ ਆ। ਮੇਰਾ ਜੀ ਕਰਦਾ ਇਹਨਾਂ ਦੀ ਜਗ੍ਹਾ ਮੈਂ ਤੈਨੂੰ ਗੋਲੀ ਮਾਰਦਾ। ਤੋਤਾ ਜੀ ਆਓ ਚੱਲੀਏ, ਇਹ ਤੇਰੇ ਪਿੱਛੇ ਆਪੀ ਆਜੂ। ਚੱਲ ਤੂੰ ਆ ਜਾ ਜਾਦੂਗਰ, ਤੇਰੇ ਤੋਤੇ ਦੇ ਖੰਭ ਖਿਲਾਰੇ ਲੈ। ਜੱਲੇ ਬਾਈ, ਆ ਤਾਂ ਕਮਾਲ ਹੀ ਕਰਤੀ। ਮੈਂ ਸਵੇਰ ਦਾ ਸੋਚ ਰਿਹਾ ਸੀ, ਮੈਨੂੰ ਯਾਦ ਨਹੀਂ ਆ ਰਿਹਾ ਸੀ, ਹੁਣੇ ਯਾਦ ਆਇਆ, ਆਪਾਂ ਲੋਹਾ ਫਿਲਮ ਦੇ ਵਿੱਚ ਨਹੀਂ ਧਰਮਿੰਦਰ ਨੂੰ ਐਂ ਲਮਕਾਇਆ ਹੋਇਆ ਸੀ? ਇਸ ਹਿਸਾਬ ਨਾਲ ਤੁਸੀਂ ਤਾਂ ਫਿਰ ਸਾਡੇ ਅਮਰੀਸ਼ਪੁਰੀ ਹੋਏ ਨਾ। ਗੱਲ ਕਾਕਾ ਤੂੰ ਸੋਹਣੀ ਕੀਤੀ ਹੈ। ਅਮਰੀਸ਼ਪੁਰੀ ਸਾਹਿਬ ਮੇਰੇ ਗੁਰੂ ਨੇ, ਪਰ ਛੁੱਟੇਗਾ ਤੂੰ ਵਿਆਹ ਤੋਂ ਬਾਅਦ ਹੀ। ਹਾਂਜੀ ਹਾਂਜੀ। ਹਾਂ ਬਈ ਪਟਵਾਰੀ, ਹਾਂ ਤੇਰੀ ਵੀ ਨਿਕਲ ਆਈ ਲਾਟਰੀ। ਹਾਂ, ਜਿਵੇਂ ਤੇਰਾ ਤੀਰ ਕੱਦੂ ਚ ਵੱਜ ਗਿਆ। ਪਰ ਤੂੰ ਅੱਜ ਕਿੱਧਰ ਟੁਕਣਾ? ਮੈਂ ਇਸੇ ਪਿੰਡ ਜੰਜ ਘਰ ਚ। ਜੰਜ ਘਰ? ਉਹ ਮੇਰੇ ਨਾਲ ਮਖੌਲ ਜੇ ਨਾ ਕਰ, ਇੱਥੇ ਖੜੇ ਖੜੇ ਦਾ ਇੰਤਕਾਲ ਕਰ ਦੂ ਮੈਂ। ਮਖੌਲ ਨੂੰ ਤੂੰ ਮੇਰੀ ਸਾਲੀ ਲੱਗਣਾ ਵਾ, ਮੈਂ ਮੁਰਗਾ ਬਣਾ ਕੇ ਪਿਛਵਾੜਾ ਕੁੱਟੂ। ਜੰਜ ਘਰ ਦਾ ਆਪਾਂ ਟੁਕਣਾ ਅੱਜ। ਉਹ ਵਿਆਂਦਰੋ, ਕਿਉਂ ਲੜੀ ਜਾਂਦੇ ਹੋ ਆਪਸ ਵਿੱਚ? ਤਰਖੇੜੀ ਜੰਜ ਘਰ 'ਚ ਦੋ ਕੁੜੀਆਂ ਦੇ ਵਿਆਹ ਨੇ। ਚੰਗਾ ਕੀਤਾ ਪਾਉ ਤਾਂ ਛੜਿਆ ਹੀ, ਨਹੀਂ ਤਾਂ ਇੱਥੇ ਦੇ ਬਰਾਤਾਂ ਦੇ ਸਿਰ ਪਾੜ ਜਾਣੇ ਸੀ ਅੱਜ। ਬੋਲਾ ਫਿਰ ਮਾਸਟਰ, ਆਪਾਂ ਤਾਂ ਸਾਡੂ ਸਾਡੂ ਹੋਏ। ਚਲੋ ਬਈ, ਚੱਕ ਤਾਂ ਫੜਦਾ। ਆ ਵੀ ਪ੍ਰਾਹੁਣਿਆ, ਤੂੰ ਕਿਵੇਂ ਸਿਰ ਸੁੱਟ ਕੇ ਬੈਠਾ? ਜਰਾ ਉੱਤੇ ਨਜ਼ਰਾਂ ਚੱਕ ਕੇ ਤਾਂ ਦੇਖ, ਬਾਹਰ ਦਾਜ ਨਾਲ ਭਰੀ ਹੋਈ ਟਰਾਲੀ, ਅਕਲ ਔਰ ਜੋਬਨ ਨਾਲ ਭਰੀ ਹੋਈ ਸਵੀਟੀ, ਉੱਤੋਂ ਜੈਲਾ ਬਣੂਗਾ ਤੇਰਾ ਜੀਜਾ। ਜੀਜਾ ਸੋਰੀ ਯਾਰ, ਮੈਂ
तू बनेगा जैले दा जीजा। होर तेनू बड़े में चाहिदे ने। तेनू देख देख लोग राह छड्डा कर गए। आ गया जैले का जीजा, ओ गया जैले का जीजा, ओ गया जैले का प्रोणा, ओ गया जैले का जीजा। इधरो फिर जीजा समझ गया। जीजा जी बुझो मेरे पीछे कौन भाभी तेरे पिछे सी। सौ रब की जमा ही लुकी पई सी, पता ही नहीं लग्या। भाभी जी चंद का टुकड़ा लग रहे हो वैसे। क्यों जस ओ यकीन आ तेरिया गल्ला दे, मरदा बंदा कितने झूठ बोलदा। ठूस ठूस के उन्होंने रोटी खवावांगे। ओए ढोल आलिया मारो ढोल ते डगा। देख काका तेरे कारे नाल पहले ही पिंड साड़ी बहुत बेइज्जती होगी। हुण लोकां तो होर थूथू ना करवा, सुखे सांदी साड़ी धी दा ब्याह सिरे चढ़ लैण दे। चाचा जी हां दस। हरमन मैनू इह तां नहीं पता वी ओह कुड़ी ने झूठ क्यों बोलिया, पर तू अखां च अखां पा के दस, तैनू लगदा तेरा जसपाल गलत हो सकदा? तू मेरे नाल व्याह नहीं करवाउणा कोई गल नहीं, पर लोकां दीआं गल्लां चाह के अपनी जिंदगी बर्बाद ना कर। आ बैंड सुनदा, पिंड च मेरी बरात आ गई है। मेरी मन तू चुपचाप स्वीटी ना व्याह करा ला, प्यार ता तू गवा ही लिया, हुण यार नू ता बचा ला। ओ जेलिया आ संभू अपने जवाई नू। ओए जीजे तेरी मुलाकात दा टाइम खत्म हो गया, ओए आजा चलो। ओए आउना के चढ़ावा तेरे दोस्त नू गड्डी। ओए सुनाओ कोई गाउन पानी। ओए तो कोई नवा ही रिवाज चलिया लगदा। आजो भाई आजो, वेलकम। सत श्री अकाल जी। सारिआं नू सत श्री अकाल जी। आजो जी आजो, सत श्री अकाल। कुड़ियो कटाओ रिवल, अंदर पकौड़े ठंडे हो जांदे आ। एवें किवें, पहला थाल च 1100 रुपया तरो। एक खाएगी मेरे को, करदी की चुई जी। दे दांगे तेनू 1100 भी, फड़ा इधर कैंची। ओ जीजा कट्टू ला हाथ हो गई। जीजा ते मैं ही हां, होर कौन है जीजा? ओ जे तू जीजा है तां मैं इत्थे सेरा गाउणा है। तू भावें सेरा गा ते भावें कीरने पा, हरमन नू व्याहुण मैं ही आया। ओ मास्टर मैं ढा के कुट्टू जे पकाई मारी तां हरमन दा व्याह जिहड़ा ओ पटवारी भरपूर सिंह नाल होणा। ओ जोगा तू इन्ने जोगा नहीं, आउणा रिक्शियां ते बराबरी पटवारी दे नाल। मेरी मत वजी मैं तेरी बराबरी करा वा, पटवारी 10 पास मैं बीए बीएड कीती यार। ओ तेरे महीने दी तनखा मैं इक घंटे च कमा लेना। आहो वड्डा मास्टर दिसदी आ कमाई। आ वेख उपरली कमाई दे नोट, आ वेखो जी हक लाल दी कमाई दे दसां दसां दे हुंदे जे। नाल गल सुनो,
जे तुसीं इहो कड़ी घोलनी सी ते मैनूं कौ सुनेहा घल्लिया सी तुसीं। तैनूं सुनेहा किहने भेजिया ओए? आकू दूजा खलोता जिहड़ा बोलदा नहीं ओह कुआ बण के खलोता हुण। मैनूं हरमन ने मेरी भतीजी ने खुद कहा कि जाके मेरे विआह दा सुनेहा दे दिओ। ओए बेलड़ा, ओए क्रम चौधरी निकम्मिया, सारे पिंड दी नजायज़ जिम्मेवारी ना चक्किया कर। ओए हरमन ने मैनूं कहा सी आपदे सगे चाचे नूं। अच्छा भुलेखा लग गया माइटा, कोई नहीं अग्गे तो ख्याल रखूंगा। शाल रख दे ते लगदे मैं चपेट मारनी तेरे मुंह ते। मैं की करा हुण? तू चल ठंडे ठंडे स्कूल, नाले कानू छुट्टी मारनी आ, हले दूजा पीरियड ते चलदा होऊ। मैं फिर मोड़ा ही रिश्का। चुप कर जा, मेरे को चपेट ना खाई चोर नालों पंड कौली। वेखो सरदार जी, मिन्नत वाली गल है, मेरी साख सकीरी सारी नाल आई है। एक करी मेरे ना ब्याह कर दो हर मंदर तुम्हें, हफ्ते बाद पावे तलाक ले लियो। खर्चा तेरी मैं मजाल दी, टुटे शतरंगू बता जाना तौर दा मनका तोड़ दू तेरा। मैं लो फिर वेखो मजाल दा चलवा। ओ चल सारथी। हां जी। ए रिक्शा अंदर। जय श्री राम। खड़ तेरी चौड़ दी। सुनो ए, साड़ी हरमन दा ब्याह हो रहा पटवारी भरपूर सिंह नाल। ओए मास्टरा, कोई इतराज? नहीं, मैनू कहदा इतराज है जी, जिदा तुही कहो। बस ये भी मैं ते दिहाड़ी भी भन्नी आई दी ते मैं ते टिफिन भी नहीं लियांदा जी, बस रोटी लग ले ते मैं छक के निकलना जी। फिर बधाईयां जी। चल कोई ना, दिल छोटा ना कर मास्टरा, मेरा सरवाल ही सही। रोटी रोटी खा के जाइए अच्छी तरह, हैं बाद च मिठाई भी। ल्याओ को पाके। किथे बैठा? पर्स रखने जोगी जगह भी नहीं छड़ी हुई। चलो भाई, आनंद कारजां दा टाइम हो गया। ओ जी जा, फसी नूं फटकण के हा, उठ खड़। ओहो मेरा साऊ जी जा, उठ। बड़ा साऊ है तू, आए ना घर, आ जा मेरा साऊ जी जा। चल हरमन पुत, आनंद कारजां वास्ते चलिए। स्वीटी की होया? स्वीटी ने ब्याह करा लिया किसे होर ना। स्वीटी तू किसे होर नाल ही ब्याह कराउण लगी है, तेरे अपने जसपाल नु भुल गई? ये की पसूड़ी है भाई? जसपाल ना, ए जसपाल है तो ओ कौन है? आउण पे आई भी कड़मास, हुण आउणा ही नजारा। चलो दिहाड़ी किसे बन्ने ते लगी? एदा कर गरम नान ते शाही पनीर लिया पा के। ठीक है। ओए ए किथों आ गया, बकवास बंद करो, ए फड़ के इनू कड्डो बाहर। जन्म मरण दे कीते होए वादे सारे भुल गई? ओए बकवास बंद करो कुत्तिया। ऐ किवें बंद करा, मैं तां सारे पिंड च रौला पा दूं। यार मेरी गल तां सुन वीर बल के। हैलो, तू तां मेरी गल समझदी है? अरे पर की गल दा पुछ जे। ओ यार मैं इश्क कीता स्वीटी नूं। ओ रोड़ी गुड़ना पाजी।
ਇਹਨੀ ਫੜਾ ਜਾਣਾ ਪਰਸੋਂ ਤੱਕ ਤੁਹਾਡੇ ਤੋਂ। ਹੈਲੋ, ਉਧਰ ਗਿਆ ਸ਼ਿਕਾਰ ਤੇਰਾ, ਉੱਤੇ ਰੱਬੇ ਰੱਬਾ ਤੇਰਾ। ला गाने दी पुड़पुड़ी ते ओए बेवकूफा, ए गिट्टे ने पुड़पुड़ी आ हुंदी है। ओ पुड़पुड़ी चला मारी स्वीटी, तेरा ब्याह इस बांदर नाल नहीं हो सकता, तेरा ब्याह होएगा इस मुंडे नाल। बस मेरा ब्याह जसपाल नाल ही होगा। देख ले जेले बदमाश, मैनू मेरी गल इधर भी बनती दींदी है। मैं तेरी गल नहीं कीती। मैं तो उस जसपाल दी गल कीती है। बकवास बंद कर कुड़िये। इनू समझाओ सरदार साहब, की गल्ला कर रही है। तू चुप कर कुड़िए। जे मेरी भैन दा परौना नहीं बनेगा ना, तो फिर किसे दी भैन दा परौना नहीं बन सकता। स्वीटी, ओए ओ तेरी, तू चपटा भी मारदा है। गन्ना ऊपर करो, ओए करो करो, खाली इन्हां नूं खाली करो। हरमन समझाओ इन्हूं। ਹੁਣੇ ਮੇਰੇ ਨਾਲ ਖੜੀ ਆ, ਹੁਣ ਪਾਸੇ ਪਲਟਾ ਦੂੰ। ਜਸਪਾਲ ਵੀਰ, ਐਡਾ ਤੱਤਾ ਨਾ ਹੋ, ਇੱਧਰ ਗਰੀਬ ਠੰਡਾ ਹੋ ਜਾਣਾ। ਖੋਲ ਸਨੀ ਨੂੰ। ਨਹੀਂ ਪਰ ਮੈਨੂੰ ਪਤਾ ਤੁਹਾਡੇ ਜਾਲੇ ਫੁੱਫੜ ਦੀ ਪੁੜਪੜੀ ਕਿੱਥੇ ਆ। ਉਹ ਤੂੰ ਸਾਡਾ ਫੁੱਫੜ ਲੱਗਦਾ, ਤਾਂ ਕਦੇ ਦੱਸੇ ਹੀ ਨਹੀਂ ਮੇਰੇ ਯਾਰਾ। ਉਹ ਬੇਵਕੂਫੋ, ਮੈਂ ਤੁਹਾਡਾ ਭਰਾ ਫੁੱਫੜ ਨਹੀਂ। ਉਹ ਅਫਸਰਾ, ਕਿਉਂ ਇਹਨਾਂ ਬੁੱਗਾ ਨੂੰ ਗਲਤ ਫਹਿਮੀ ਪਾਉਣਾ ਹੈ? ਇਹਨਾਂ ਨੇ ਸਾਰੀ ਉਮਰ ਮੈਨੂੰ ਫੁੱਫੜ ਕਹੀ ਜਾਣਾ। ਬੰਦਿਆਂ ਨੂੰ ਫੜ। ਹਾਂ ਗੱਲ ਸੁਣ ਲਓ, ਜਿੰਨੇ ਆ ਮੌਂਟੀ ਨੌਟੀ ਸਵੀਟੀ ਟੂਟੀ ਹੈਗੇ ਹੋ ਤੁਸੀਂ, ਹਰਮਨ ਦਾ ਵਿਆਹ ਹੋਊਗਾ ਮੇਰੇ ਨਾਲ। ਜੀ ਚ ਹਿੰਮਤ ਆ ਨਾ, ਰੋਕ ਲਓ ਫਿਰ। ਡਿੰਗ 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 ਡਿੰਗ, ਇਹਦੇ ਵਿੱਚ ਇੱਕੋ ਗੋਲੀ ਸੀ, ਇਹਦੇ ਵਿੱਚ ਇੱਕੋ ਗੋਲੀ ਸੀ, ਇਹਦੇ ਵਿੱਚ ਇੱਕੋ ਗੋਲੀ ਸੀ। ਬੱਲੇ ਉਹ ਤੁਹਾਡੇ ਮਲੰਗਾਂ ਦੀ। ਮਲੰਗ ਕਿਹਨੂੰ ਕਹਿਣਾ, ਮੇਰੇ ਤੇ ਇਤਬਾਰ ਕਰਦਾ? ਮੈਂ ਤਾਂ ਝੂਠ ਵੀ ਬੋਲਦਾ ਹੁੰਦਾ। ਓਏ ਤੇਰੀ, ਇੱਕ ਮਿੰਟ ਇੱਕ ਮਿੰਟ। चल तू आ जा। जले भाई, हुण गल्लां इंज ना पै, सीधा छाती च ठोके दे। ਕਸ਼ਮੀਰੋ, ਤੂੰ ਇੰਨੇ ਸਾਲਾਂ ਬਾਅਦ ਦਰਸ਼ਨ ਹੋਏ ਨੇ। ਮੈਂ ਇਸ ਪਿੰਡ ਆਉਂਦੀ ਰਹਿੰਦੀ ਹਾਂ, ਇਸ ਪਿੰਡ ਦੇ ਹਕੀਮ ਕੋਲ, ਇਹਨਾਂ ਦੀ ਦਵਾਈ ਲੈਣ। ਪਰ ਤੂੰ ਆਪਣੀਆਂ ਬਦਮਾਸ਼ੀਆਂ ਨੇ ਛੱਡੀਆਂ ਆੜਿਆ, ਸਾਰੀ ਜ਼ਿੰਦਗੀ ਜੇਲ੍ਹਾਂ ਚ ਗੁਜ਼ਾਰਤੀ। ਕਸ਼ਮੀਰੋ, ਅਗਰ ਮੈਂ ਸ਼ਰੀਫ ਵੀ ਬਣਦਾ ਤਾਂ ਕਿਹਦੇ ਲਈ ਬਣਦਾ? ਤੇਰੇ ਬਾਪੂ ਨੇ ਤੇਰਾ ਵਿਆਹ ਇਹਦੇ ਨਾਲ ਕਰ ਦਿੱਤਾ ਸੀ। ਬਿਮਾਰ ਰਹਿਣਾ,
ਕਿੰਨੀ ਦੇਰ ਹੋਰ ਜੀਏਗਾ? ਵੇਖੋ ਮੈਂ ਤੇਰੇ ਨਾਲ ਗੱਲ ਕਰਨਾ। ਦੱਸ। ਮੈਂ ਚਾਹੁੰਦੀ ਹਾਂ ਉਹ ਕੁਛ ਇਹਦੇ ਨਾਲ ਨਾ ਹੋਵੇ ਜੋ ਕੁਛ ਮੇਰੇ ਨਾਲ ਹੋਇਆ। ਇਹਦਾ ਵਿਆਹ ਉਹੀ ਮੁੰਡੇ ਨਾਲ ਹੋਵੇ ਜਿਹਨੂੰ ਇਹ ਪਿਆਰ ਕਰਦੀ ਹੈ। ਤੂੰ ਮੇਰੀ ਗੱਲ ਮੰਨੇਗਾ ਨਾ? ਕਸ਼ਮੀਰੋ, ਤੇਰੇ ਮੂੰਹ ਚੋਂ ਨਿਕਲੇ ਹੋਏ ਹਰ ਬੋਲ ਨੂੰ ਮੈਂ ਪੁਗਾਇਆ, ਪਸਤੌਲ ਸਿੱਟਦੀ। ਹੁਣ ਤਾਂ ਕੁਛ ਹੈ? ਓਏ, ਮੈਨੂੰ ਚਲਾਉਣ ਨਹੀਂ ਆਉਂਦੀ, ਦੇਖ ਲਓ ਪਰਿਆਟ। ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਹੋਣ ਦਿੰਦਾ। ਇਹਦੀ ਗਰਦਾਰੀ ਤਾਂ ਹੁਣ ਮੇਰੇ ਨਾਲ ਹੀ ਚੜੂ। ਉਹ ਪਟਵਾਰੀਆ, ਮੈਨੂੰ ਲੱਗਦਾ ਤੇਰਾ ਇੰਤਕਾਲ ਨਾ ਚੜ ਜੇ ਕਿਤੇ। ਮੁੜਿਆ ਹੁਣ ਕਿ ਹਰਮਨ ਕੋਲੋਂ ਰਖੜੀ ਬਣਾ ਕੇ ਮੁੜਨਾ ਹੀ। ਮਾਸਟਰ, ਜਿਵੇਂ ਦੇ ਇੱਥੇ ਹਾਲਾਤ ਚੱਲ ਰਿਹਾ, ਮੈਨੂੰ ਪੂਰਾ ਭਰੋਸਾ ਨਹੀਂ ਵੀ ਇਹਦੇ 'ਚ ਗੋਲੀ ਵੀ ਹੈ ਕੋਈ। ਨਹੀਂ, ਅੱਜ ਤੈਨੂੰ ਠੋਕ ਦਿੰਦਾ ਮੈਂ। ਮੇਰੇ ਤੇ ਕਾਹਨੂੰ ਗੋਲੀ ਖਰਾਬ ਕਰਨ ਡਿਆ? ਮੈਂ ਤੇ 20 ਮਿੰਟ ਪਹਿਲਾਂ ਬੇਇੱਜ਼ਤੀ ਨਾਲ ਹੀ ਮਰ ਗਿਆ। ਢੀਠ ਹੋਇਆ ਰੋਟੀ ਖਾਣ ਡਿਆ ਮੈਂ। ਰੋਟੀ ਸਵਾਦ ਹੀ ਆ ਜਾ। ਮੈਂ ਮਾਰ ਦੂੰ ਤੈਨੂੰ। ਇਹਦਾ ਲੌਕ ਖੋਲ ਲੈ। ਕਿੱਥੋਂ ਖੁੱਲੂ? ਮੈਂ ਦੱਸਣਾ ਤੈਨੂੰ। ਓ ਯਾਰ, ਇੱਧਰ ਫੜਾ ਇਹਦਾ ਲੌਕ ਨਾ। ਜਿਨ੍ਹਾਂ ਦੀ ਹੈਗੀ ਆਪੇ ਖੋਲ ਲੈਣਗੇ। ਲਓ ਜੀ, ਤੁਹਾਡੀ ਅਮਾਨਤ ਹੈ ਜੀ। ਚਲੋ ਆਪਾਂ ਚੱਲੀਏ। ਮਾਸਟਰ, ਕੀ ਕਰ ਰਿਹਾ ਤੂੰ ਯਾਰ? ਉਹ ਯਾਰ, ਦੋਵੇਂ ਬਰੰਗ ਮੋੜਨ ਲੱਗੇ ਆ, ਉਸ ਹਿਸਾਬ ਨਾਲ ਵੀ ਆਪਾਂ ਸਾਂਡੂ ਹੀ ਹੋਏ। ਆ ਜਾ ਆ ਜਾ ਆ ਜਾ ਆ ਜਾ, ਬਸ ਸ਼ਾਮ ਨੂੰ ਲਾਉਣੀ ਕਿਹੜੀ। ਲੈ ਦੱਸ, ਬੇਈਮਾਨ ਬੰਦੇ ਦੀ ਤਾਂ ਠੁੱਕ ਵੀ ਬਨਾਉਟੀ ਹੁੰਦੀ ਹੈ। ਅਸਲੀ ਠੁੱਕ ਤਾਂ ਇਮਾਨਦਾਰ ਬੰਦੇ ਦੀ ਹੁੰਦੀ ਹੈ, ਜਿਹਨੂੰ ਬੰਦਾ ਹੱਥ ਮਿਲਾ ਕੇ ਜੱਫੀ ਪਾਉਂਦਾ। ਜਿਉਂਦੇ ਰਹੋ ਮੇਰੇ ਬੱਚੇ। ਵਿਆਹ ਦੀ ਖੁਸ਼ੀ ਪੀਣ ਨੂੰ ਲਿਆਂਦੀ ਸੀ, ਇਹ ਨਹੀਂ ਪਤਾ ਵੀ ਸਾਲੀ ਕੁੱਤੇ ਖਾਣੀ ਤੋਂ ਪੀਣੀ ਪੈਣੀ। ਉਹ ਕੋਈ ਨਾ, ਇਹ ਬੋਤਲ ਆਪਾਂ ਉਸ ਅਫਸਰ ਦੇ ਖਾਤੇ 'ਚ ਪਾ ਦਾਂਗੇ ਤਾਂ ਕੂੰ ਜਰਗੀ ਮਾਸਟਰ ਨੀ ਸਾਡੇ ਹੱਥਾਂ 'ਚ ਖੋ ਕੇ ਲੈ ਗਿਆ ਹੋਵੇ। ਇਹਨੂੰ ਕਹਿੰਦੇ ਆ ਲਿਖੀਆਂ ਲਿਖਦੀਆਂ ਭੋਗ ਮਨਾ ਜਿੱਤ ਲਾ ਕੇ। ਓਏ ਪਰਵਾਰੀਆ। ਹਾਂ ਮਾਸਟਰ। ਆਪਾਂ ਸ਼ਗਨ ਪਾਉਣ ਦੇ ਭੱਜ ਨੂੰ ਚੱਲੀਏ, ਵੇਖ ਕੇ ਆਈਏ। ਨਾ ਨਾ ਬਾਈ, ਆਪਣੇ ਤਾਂ ਦਿਲ 'ਚ ਭਾਂਬੜ ਮੱਚ ਰਹੇ ਨੇ। ਮੈਂ ਤਾਂ ਸ਼ਗਨ ਨਹੀਂ ਪੈਣਾ, ਮੈਂ ਤਾਂ ਕਲੇਸ਼ ਹੀ ਪਾਉ। ਉੱਤੋਂ ਪਤੰਦਰ ਉਹ ਅਫਸਰ, ਪਤੰਦਰ ਨੇ ਐਡੀਆਂ ਐਡੀਆਂ ਗਜ ਗਜ ਦੀਆਂ ਮੁੱਛਾਂ ਰੱਖ ਛੱਡੀਆਂ। ਉਹਨੂੰ ਪੁੱਛਣ ਵਾਲਾ ਹੋਵੇ ਵੀ ਐਡੀਆਂ ਮੁੱਛਾਂ ਰੱਖੀਆਂ, ਤੂੰ ਤਾਂ ਡੋਲੂ ਟੰਗਣਿਆ। ਵੈਸੇ ਤੈਨੂੰ ਇੱਕ ਗੱਲ ਦੱਸਾਂ, ਉਹ ਅਫਸਰ ਹੈ ਬੜਾ ਅਵੈੜਾ, ਅੜਬ ਬੜਾ। ਆਪਣੀ ਹਰਮਨ ਨਾ ਉਹਨੇ 6 ਮਹੀਨੇ ਤੋਂ ਵੱਧ ਨੀ ਕੱਟਣੇ। ਸੱਚੀ ਇਹ ਤਲਾਕ ਹੋਣਾ ਤੇ ਵੱਟਦਾ ਹੀ ਪਿਆ ਸਮਝ ਤੂੰ। ਕਿਆ ਬਾਤ ਹੈ! ਹੁਣ ਵੇਖਣ ਵਾਲੀ ਗੱਲ ਇਹ ਹੈ, ਕਿਹੜੀ? ਬਈ ਤਲਾਕ ਤੋਂ ਬਾਅਦ ਆਪਣੀ ਹਰਮਨ, ਹਰਮਨ ਪਿਆਰੀ ਮਾਸਟਰੀ ਬਣਦੀ ਆ ਕਿ ਪਟਵਾਰਨ ਬਣਦੀ ਆ?